ਗੱਲਾਂ ਗੱਲਾਂ ਵਿੱਚ ਗੱਲ ਦੀ ਗਾਲ ਬਣ ਜਾਏ ਤੇ ਗਾਲ ਬਿਨਾਂ ਕਦੇ ਪੰਗਾ ਨਹੀਂ ਹੋ ਸਕਦਾ। ਗੱਲਾਂ ਗੱਲਾਂ ਵਿੱਚ ਗੱਲ ਦੀ ਗਾਲ ਬਣ ਜਾਏ ਤੇ ਗਾਲ ਬਿਨਾਂ ਕਦੇ ਪੰਗਾ ਨਹੀਂ ਹੋ ਸਕਦਾ। ਸਿੱਖ ਹਿੰਦੂ ਮੁਸਲਮਾਨ ਜੇ ਵੱਖ ਹੋ ਗਏ ਇਹਨਾਂ ਤਿੰਨਾਂ ਬਿਨਾਂ ਤਿਰੰਗਾ ਨਹੀਂ ਹੋ ਸਕਦਾ। ਕਰਦਾ ਦੂਜਿਆਂ ਦੀ ਜੋ ਬੁਰਾਈ ਹਮੇਸ਼ਾ ਤੇ ਉਹ ਆਪ ਵੀ ਚੰਗਾ ਨਹੀਂ ਹੋ ਸਕਦਾ। ਕਰਦਾ ਦੂਜਿਆਂ ਦੀ ਜੋ ਬੁਰਾਈ ਹਮੇਸ਼ਾ ਉਹ ਆਪ ਵੀ ਚੰਗਾ ਨਹੀਂ ਹੋ ਸਕਦਾ। ਬਹੁਤ ਹੀ ਵਧੀਆ ਲਾਈਨਾਂ ਜੀ ਇਹਨਾਂ ਦੇ ਨਾਲ। ਮੈਂ ਹਾਜ਼ਰ ਹਾਂ ਜਗਤਾਰ ਸਿੰਘ ਜੱਗੀ। ਸਭ ਤੋਂ ਪਹਿਲਾਂ ਜਸ ਪੰਜਾਬੀ ਦੇਖਣ ਵਾਲੇ ਅਤੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਪਿਆਰੇ ਪਿਆਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ, ਸਲਾਮ, ਹੈਲੋ ਹੈ ਅਤੇ ਨਾਲ ਬਹੁਤ ਬਹੁਤ ਨਿੱਘਾ ਸਵਾਗਤ ਅੱਜ ਦੇ ਇਸ ਲਾਈਵ ਸ਼ੋਅ ਦੇ ਵਿੱਚ। ਲਾਈਵ ਸ਼ੋਅ ਦੇ ਵਿੱਚ ਹਾਜ਼ਰ ਹਾਂ ਜੀ। ਖਬਰਾਂ ਸਾਰ ਜਿਹੜੀਆਂ ਹੈਗੀਆਂ ਆਪਾਂ ਨੂੰ ਪਤਾ ਹੀ ਆ, ਸਾਰੀਆਂ ਚੱਲ ਰਹੀਆਂ ਨੇ, ਕਾਫੀ ਸਰਗਰਮੀਆਂ ਜਿਹੜੀਆਂ ਤਕਰੀਬਨ ਵੋਟਾਂ ਦੀਆਂ ਉਹ ਬਹੁਤ ਜ਼ਿਆਦਾ ਨੇ ਅਤੇ ਇੱਕ ਦੂਜੇ ਦੇ ਖਿਲਾਫ ਤੁਹਮਤਬਾਜ਼ੀਆਂ ਵੀ ਚੱਲ ਰਹੀਆਂ ਨੇ। ਜਿਵੇਂ ਮੈਂ ਕੱਲ੍ਹ ਗੱਲ ਕੀਤੀ ਸੀ, ਮੈਨੂੰ ਮਗਰੋਂ ਦੋ ਤਿੰਨ ਫੋਨ ਵੀ ਆਏ ਵੀ ਵਾਕਿਆ ਹੀ ਕੁਛ ਐਸਾ ਕਹਿੰਦੇ ਪ੍ਰੋਗਰਾਮ ਕੋਈ ਕਰੋ ਵੀ ਜਿਹਦੇ ਵਿੱਚ ਇਹ ਲੀਡਰਾਂ ਨੂੰ ਅਕਲ ਆਵੇ ਕਿ ਪੰਜਾਬ ਬਾਰੇ ਸੋਚਣ ਲੱਗਣ, ਪੰਜਾਬ ਦੀ ਗੱਲ ਕਰਨ ਲੱਗਣ। ਮੈਂ ਕਿਹਾ ਜੀ ਇਸ ਬਾਰੇ ਤਾਂ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਫਾਰਮੂਲਾ ਹੋਊਗਾ, ਕੋਈ ਜਾਦੂ ਦੀ ਛੜੀ ਹੋਊਗੀ ਜਿਹੜੀ ਉਹਨਾਂ ਨੇ ਆਲੇ ਦੁਆਲੇ ਘੁਮਾ ਦਈਏ ਅਤੇ ਉਹ ਪੰਜਾਬ ਦੀ ਗੱਲ ਕਰਨ ਲੱਗ ਜਾਣ, ਪੰਜਾਬ ਬਾਰੇ ਸੋਚਣ ਲੱਗ ਜਾਣ। ਪਰ ਫਿਲਹਾਲ ਮਾਹੌਲ ਜਿਹੜਾ ਪੂਰਾ ਪੰਜਾਬ ਦੇ ਵਿੱਚ ਗਰਮੀਆਂ ਹੋਇਆ, ਕਰੋਨਾ ਦੇ ਮਾਮਲੇ ਘੱਟ ਗਏ ਨੇ ਜਿਹੜੇ ਆ 50% ਦੇ ਨਾਲ, ਰੈਸਟੋਰੈਂਟ ਵਗੈਰਾ, ਜਿਮ ਵਗੈਰਾ, ਸਿਨੇਮੇ ਵਗੈਰਾ ਉਹ ਖੋਲ੍ਹ ਦਿੱਤੇ ਗਏ ਆ ਇੰਡੀਆ ਦੇ ਵਿੱਚ ਵੀ, ਅਤੇ ਅੱਗੇ ਕੀ ਮਾਹੌਲ ਬਣਦਾ ਉਹ ਆਉਣ ਵਾਲਾ ਸਮਾਂ ਦੱਸੂਗਾ ਜੀ ਸਾਨੂੰ। ਵਿਸ਼ੇ ਵੱਲ ਜਾਣ ਤੋਂ ਪਹਿਲਾਂ ਕੁਝ ਵੈਸੇ ਹੀ ਸ਼ੁਗਲ ਮੇਲੇ ਵਾਸਤੇ ਇੱਕ ਦੋ ਸਵਾਲ ਸਵੂਲ ਲੈ ਕੇ ਆਈਦੇ ਤੁਹਾਡੇ ਵਾਸਤੇ, ਅਤੇ ਉਦੋਂ ਬਾਅਦ ਫਿਰ ਆਪਾਂ ਵਿਸ਼ੇ 'ਤੇ ਚੱਲਾਂਗੇ। ਪਹਿਲਾਂ ਸਵਾਲ ਹੈ ਬਲਵਿੰਦਰ ਸਿੰਘ ਬੱਬੂ ਲਾਸ ਵੇਗਾਸ ਤੋਂ, ਇਹਨਾਂ ਨੇ ਸਵਾਲ ਪੁੱਛਿਆ। ਉਹ ਕਹਿੰਦਾ ਜੀ ਵੀ ਸਫਲ ਵਿਆਹਤਾ ਜ਼ਿੰਦਗੀ ਦਾ ਕੀ ਰਾਜ ਹੈ, ਜੇ ਕੋਈ ਸਫਲ ਵਿਆਹਤਾ ਜ਼ਿੰਦਗੀ ਹੈਗੀ ਉਹਦਾ ਕੀ ਰਾਜ ਹੈ, ਜਾਂ ਵਿਆਹਤਾ ਜ਼ਿੰਦਗੀ ਨੂੰ ਸਫਲ ਬਣਾਉਣ ਵਾਸਤੇ ਕੀ ਕਰਨਾ ਚਾਹੀਦਾ। ਦੇਖੋ ਜੀ, ਇੱਕ ਤਾਂ ਪਹਿਲਾਂ ਅਸੀਂ ਆਮ ਤੌਰ 'ਤੇ ਅਕਸਰ ਗੱਲ ਕੀਤੀ ਹੈ ਕਿ ਇੱਕ ਮੁੰਡਾ ਆਪਦੇ ਪਿਆਰ ਨੂੰ ਪਿਓ ਨੂੰ ਰੋਜ਼ ਕਹਿੰਦਾ ਵੀ ਬਾਪੂ ਮੈਂ ਹੁਣ ਵਿਆਹ ਕਰਾਉਣਾ, ਅਤੇ ਉਹਦਾ ਪਿਓ ਕਹਿੰਦਾ ਵੀ ਪਹਿਲਾਂ ਸੌਰੀ ਕਹਿ। ਉਹ ਕਹਿੰਦਾ ਵੀ ਇਹ 'ਚ ਸੌਰੀ ਵਾਲੀ ਕਿਹੜੀ ਗੱਲ, ਮੈਂ ਕਿਹੜੀ ਗਲਤੀ ਕਰ ਰਿਹਾ, ਮੈਂ ਕੋਈ ਪਾਪ ਕਰ ਰਿਹਾ, ਗਲਤੀ ਕਰ, ਸੌਰੀ ਕਹਾਂ ਮੈਂ ਨਹੀਂ ਕਹਿੰਦਾ ਨਿਆਣੇ ਅੱਜ ਕੱਲ੍ਹ। ਫਿਰ ਕਹਿੰਦੇ 5-7 ਦਿਨ ਬਾਅਦ ਫਿਰ ਕਿਤੇ ਕਿਹਾ ਮਹੀਨੇ ਖੰਡ ਬਾਅਦ, ਅਤੇ ਵੀ ਮੈਂ ਬਾਪੂ ਵਿਆਹ ਕਰਾਉਣਾ ਤਾਂ ਮੇਰਾ ਹੁਣ ਤੂੰ ਵਿਆਹ ਕਰ ਦਿਓ, ਅਤੇ ਕੁੜੀ ਦੇਖੀ ਹੋਈ ਹੈ ਫਲਾਨੀ ਕੁੜੀ ਹੈਗੀ। ਉਹ ਕਹਿੰਦਾ ਮੈਨੂੰ ਕੁੜੀ ਦੀ ਕੋਈ ਪ੍ਰੋਬਲਮ ਨਹੀਂ, ਸੌਰੀ ਕਹਿ। ਕਹਿੰਦੇ ਸੌਰੀ ਕਵਾਂ ਕਿਉਂ, ਕਹਿੰਦੇ ਨਹੀਂ ਸੌਰੀ ਕਿੱਦਾਂ, ਵਾਹਵਾ ਦੇਰ ਲੰਘ ਗਈ ਜਦੋਂ ਨਹੀਂ ਗੱਲ ਬਣੀ, ਅਤੇ ਉਹਨੇ ਕਿਸੇ ਆਪਦੇ ਯਾਰ ਦੋਸਤ ਕੋਲ ਗੱਲ ਕੀਤੀ, ਯਾਰ ਮੈਂ ਜਦੋਂ ਵੀ ਆਪਣੇ ਬਾਪੂ ਨਾਲ ਗੱਲ ਕਰਦਾ ਡੈਡੀ ਨਾਲ ਮੇਰਾ ਵਿਆਹ ਕਰ ਦਿਓ, ਅਤੇ ਅੱਗੇ ਸੌਰੀ ਕਹਿ ਕਹਿੰਦਾ, ਅਤੇ ਉਹ ਕਹਿੰਦਾ ਵੀ ਤੂੰ ਕਹਿ ਦੇ ਸੌਰੀ ਕਹਿ ਕੇ ਦੇਖ ਲੱਗ ਜੂ ਪਤਾ, ਅਤੇ ਅਗਲੀ ਵਾਰ ਉਹਨੇ ਕਿਹਾ ਵੀ ਬਾਪੂ ਵਿਆਹ ਕਰਾ, ਸੌਰੀ ਕਹਿ। ਉਹ ਕਹਿੰਦਾ ਬਾਪੂ ਸੌਰੀ, ਕਹਿੰਦਾ ਵੈਰੀ ਗੁੱਡ, ਹੁਣ ਤੇਰਾ ਵਿਆਹ ਆਪਾਂ ਕਰ ਦਿੰਦੇ। ਉਹ ਕਹਿੰਦੇ ਵੀ ਸੌਰੀ ਕਿਉਂ ਕਹਾਇਆ, ਕਾਹਦੀ ਸੌਰੀ ਮੰਗੀ ਮੈਂ? ਉਹ ਕਹਿੰਦੇ ਕਾਸੇ ਦੀ ਸੌਰੀ ਨਹੀਂ ਮੰਗੀ, ਕੋਈ ਗਲਤੀ ਨਹੀਂ ਕੀਤੀ ਤੂੰ, ਬਸ ਵਿਆਹ ਤੋਂ ਬਾਅਦ ਅਸਲੀ ਰਾਜ ਜਿਹੜਾ ਜ਼ਿੰਦਗੀ ਦਾ ਹੈਗਾ ਉਹ ਇਹ ਹੈ ਵੀ ਸੌਰੀ ਕਹਿਣੀ, ਬਿਨਾਂ ਗੱਲ ਤੋਂ ਸੌਰੀ ਕਹਿਣੀ ਆਉਣੀ ਚਾਹੀਦੀ ਹੈ, ਅਤੇ ਤਾਂ ਤੁਹਾਡੀ ਜ਼ਿੰਦਗੀ ਜਿਹੜੀ ਵਿਆਹਤਾ ਜ਼ਿੰਦਗੀ ਸਫਲ ਹੋਊਗੀ। ਅਤੇ ਇੱਕ ਇਦੂ ਵੀ ਸਿਰਾ ਗੱਲ, ਇਦੂ ਵੀ ਉੱਤੋਂ ਦੀ ਗੱਲ, ਕੋਈ 50ਵੀਂ ਵਰ੍ਹੇ ਗੰਢ ਮਨਾ ਰਿਹਾ ਸੀ ਬੰਦਾ ਵਿਆਹ ਦੀ ਐਨੀਵਰਸਰੀ, ਜਿਹਨੂੰ ਆਪਾਂ ਕਹਿੰਦੇ ਹੈਪੀ ਐਨੀਵਰਸਰੀ ਮਨਾ ਰਹੇ, 50ਵੀਂ 51ਵੀਂ ਮਨਾ ਰਿਹਾ ਹੋਣਾ, ਅਤੇ ਕਹਿੰਦੇ ਵੀ ਪਤਾ ਲੱਗਿਆ ਵੀ ਇਹਨਾਂ ਦੀ ਜ਼ਿੰਦਗੀ ਬੜੀ ਵਧੀਆ, ਇਹਨਾਂ ਦੇ ਕਹਿੰਦੇ ਲੜਾਈ ਲੜੂ ਘੱਟ ਹੀ ਹੋਈ ਆ, ਵੀ ਕਦੇ ਦੇਖੇ ਨਹੀਂ ਆਂਢੀ ਗੁਆਂਢੀ, ਕਹਿੰਦੇ ਲੜਦੇ ਵੀ ਬੜੇ ਪਿਆਰ ਨਾਲ ਰਹਿੰਦੇ, ਬਾਹਰ ਅੰਦਰ ਵੀ ਜਾਂਦੇ ਇਕੱਠੇ, ਅਤੇ ਬੜੀ ਵਧੀਆ ਗੱਲ। ਅਤੇ ਕਿਸੇ ਹੋਰ ਬੰਦੇ ਨੇ ਉਹਨਾਂ ਨੂੰ ਪੁੱਛ ਲਿਆ ਵੀ ਅੰਕਲ ਜੀ ਕੀ ਰਾਜ ਆ ਤੁਹਾਡੀ ਵਿਆਹਤਾ ਜ਼ਿੰਦਗੀ ਦੀ ਸਫਲਤਾ ਦਾ, ਕੀ ਰਿਆਜ, ਕੀ ਰਾਜ ਇਹਦਾ ਹੈਗਾ? ਅਤੇ ਜੇ ਉਹ ਵੀ ਪੱਲੇ ਬੰਨ ਲਈਏ ਤਾਂ ਵੀ ਜ਼ਿੰਦਗੀ ਜਿਹੜੀ ਸਫਲ ਹੋ ਸਕਦੀ ਹੈ, ਵਿਆਹਤਾ ਜ਼ਿੰਦਗੀ ਦੀ ਆਪਾਂ ਗੱਲ ਕਰਦੇ ਹਾਂ। ਉਹ ਕਹਿੰਦੇ ਵੀ ਜਦੋਂ ਮੇਰਾ ਵਿਆਹ ਹੋਇਆ ਉਦੋਂ ਦੂਏ ਚੌਥੇ ਦਿਨ ਮੇਰੀ ਮਾਂ ਨੇ ਮੇਰੀ ਘਰਵਾਲੀ ਨੂੰ ਚੌਂਕੇ ਚਾੜਿਆ, ਜਿਵੇਂ ਪ੍ਰਸ਼ਾਦ ਪ੍ਰਸ਼ੂਦ ਬਣਾਉਣਾ ਹੁੰਦਾ, ਉਹਨੇ ਪ੍ਰਸ਼ਾਦ ਪ੍ਰਸ਼ੂਦ ਬਣਾ ਕੇ ਖਵਾਇਆ, ਅਤੇ ਰੋਟੀ ਜਿਹੜੀ ਖਵਾਉਣੀ ਹੁੰਦੀ ਆਪਦੇ ਸੱਸ ਸਹੁਰੇ ਨੂੰ ਉਹ ਖਵਾਈ ਖੁਈ, ਜੋ ਸ਼ਗਨ ਵਿਹਾਰ ਹੁੰਦਾ ਕੀਤਾ। ਅਤੇ ਉਦੋਂ ਅਗਲੇ ਦਿਨ ਜਦੋਂ ਉਹ ਰੋਟੀ ਬਣਾਉਣ ਲੱਗੀ ਅਤੇ ਰਸੋਈ 'ਚੋਂ ਆਵਾਜ਼ ਨਾ ਆਵੇ, ਪਹਿਲਾਂ ਆਵਾਜ਼ ਆਉਂਦੀ ਸੀ ਜਦੋਂ ਮਾਂ ਵੀ ਰੋਟੀ ਬਣਾਉਂਦੀ ਸੀ, ਅਤੇ ਜਾਂ ਕੱਲ੍ਹ ਜਦੋਂ ਘਰਵਾਲੀ ਨੇ ਬਣਾਈ ਉਦੋਂ ਵੀ ਆਵਾਜ਼ ਆਉਂਦੀ ਸੀ, ਚਕਲਾ ਉਖੜਿਆ ਹੋਇਆ ਸੀ ਇੱਕ ਪਾਸ, ਚਕਲਾ ਜਿਹੜਾ ਹੁੰਦਾ ਜਿਹਦੇ ਰੋਟੀ ਵੇਲਦੇ ਹਾਂ ਆਪਾਂ, ਵੀ ਉਹ ਉਖੜਿਆ ਸੀ ਜਦੋਂ ਰੋਟੀ ਵੇਲਦੇ ਸੀ, ਟਕ ਟਕ ਟੱਕ ਦੀ ਆਵਾਜ਼ ਨਾਲ ਨਾਲ ਆਉਂਦੀ, ਟਕ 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 ਖੜਕਦਾ ਸੀ ਵੀ ਅੱਜ ਰੋਟੀ ਆਵਾਜ਼ ਨਹੀਂ ਆ ਰਹੀ ਚਕਲੇ ਦੀ, ਚੱਕਰ ਕੀ ਆ, ਵੀ ਚਕਲਾ ਚੁਕਲਾ ਤਾਂ ਨਵਾਂ ਲਿਆਂਦਾ ਨਹੀਂ। ਅਤੇ ਉਹ ਕਹਿੰਦਾ ਮੈਂ ਘਰਵਾਲੀ ਨੂੰ ਪੁੱਛਿਆ ਵੀ ਅੱਜ ਚਕਲੇ ਦੀ ਆਵਾਜ਼ ਨਹੀਂ ਆ ਰਹੀ, ਕੀ ਗੱਲ? ਉਹ ਕਹਿੰਦੀ ਵੀ ਇਹਦੀ ਇੱਕ ਲੱਤ ਜੀ ਜਿਹੜੀ ਖਟਪਟ ਖਟਪਟ ਜੀ ਕਰੀ ਜਾਂਦੀ ਸੀ ਜ਼ਿਆਦਾ,
वो तो फिर हुण टुटी गई सी तो मैं नाल दूजिया भी दोनों लत्तां उहदियां तोड़तियां भी खटपट खटपट ना कर तो वह कहता भी उदन तो आप गल पल्ले बन ली भी भाई कोई खटपट नहीं सो खटपट नहीं की कदे तो इस करके चकले दियाँ दोनों लत्तां तोड़तियाँ तो बाकी खटपट करोगे तो की हो सकता ये फिर आपां नूं पता ही है पक्का की हो सकता हसबैंड वाइफ के सोशल मीडिया की गल गल करी दी सोशल रिश्तों की गल करी दी हसबैंड वाइफ के इस तरह बड़े जोक बने ने किसे थाने दे विच रिपोर्ट आई फोन आया भी एक साढ़े गवांढियां दे जी घरवाली ने अपने घरवाली नूं मारता कारण हैगा भी वह पोचा ला के हटी सी पोचा गिला सी तो घरवाला उहदे उपर दी लंघ गया तो उन्हें गुस्से दे विच उहनूं मारता मुंशी ने फटाफट SHO नूं फोन किया भी भाई इदां दा केस आया एक वक्खरा जिहा भी घरवाली ने अपने घरवाले नूं मारता भी पोचा सुक्का नहीं सी वह पोचे उपर दी लंघ गया तो उन्होंने मारता तो वह कहता तू फटाफट जा फिर भज के कार्रवाई कर वह कहता जी मैं हजे नहीं जाता क्योंकि हजे पोचा सुक्का नहीं मेरा भी सो इस तरह दल्ला बात होंदिया रहिंदिया पर असल च जिहड़ी आ खटपट तो एक तो बचा रखो तो सारा कुछ सही हो जाता तो बाकी ब्याहता जिंदगी जी कहते दो भांडे होंगे खड़कते पहला होंगी सी पुरानी कहावत है अजक ये कहें ब्याहता जिंदगी जी है पति पत्नी ये भी कह देंदे सी दो टायर ने जे एक पेंचर हो जाए तो भी नहीं गड्डी चलती तो ये भी कह दें भी आप अजक ये कह दें भी तारा ने दो बिजली दियाँ नैगेटिव पॉजिटिव जे तो सही लग गई तो रोशनी रोशनी है जिंदगी तो जे कि गलतमंद लग गई तो फिर चंगियाड़े चंगियाड़े सो इस करके ध्यान सिमरनजीत कौर अटलांटा सिटी तो वो कहते जी अजक सुन रहे हैं कि तकरीबन सारा मीडिया ही विकया होया है कि पहले समय में भी मीडिया विकता सी पहले समय के मीडिया विकता सी नहीं विकता सी इहदे नालों ज़्यादा इंपोर्टेंट ये भी अजकल की है पहले समय के भी हुंदा सी अंदर खाते का जी मतलब जिवें कहिंदे हुंदे गुड़ च लपेट के कुरैन देने वाला काम हुंदा सी ते ओ काफ़ी पर्दे जे नाल काम चलता सीगा अजकल तो मीडिया खड़ा ही इस करके करते ने आपो अपना मीडिया शब्द हैगा और विके की गल करदे हो अजकल तो ये हालात ने अमेरिका की गल कर लईए चाहे जिहड़े आम मीडिया हैगा भी 150 रुपये का माइक लिया तो नाल फोन ते वीडियो बना के जिते मर्जी चाढ़ती जां फिर छोटे छोटे चैनल जे बने ने 500-700 का लैपटॉप लैके $500-700 का तो उन्ना चैनल खुल जाता वो विके की गल छोड़ो विकया एक पासे है जरा सरकार विकया इन्हों लोगों का काम यह है भी इन्होंने एक बंदे की कंट्रावर्सी क्रिएट करनी है जो उन्हें जो सैटिंग होगी पैसे पूसे की उदू बाद दूजे बंद कंट्रावर्सी क्रिएट कर लेनी है पार्टियां दो बना लेनियाँ गुरु घर बनानियाँ यहोजा है तो बाकी मीडिया पहला इस हिसाब का नहीं सी पीली पत्रकारी इन्नी ज़्यादा नहीं सी जिनी अजकल है अब पीली की अंत में कहना हल्दी का रंग भी फिका पै गया होना इन्हों के अगे भी इन्नी पीली पत्रकारी अज सवाल तीन चार होर है पर समा अच्छ मैं लगता आप प्रोग्राम डेट शुरू हो मैं पहला गल्ला वध कर गया एक सवाल होर लै लें उदू बाद आप फिर चलेंगे विषय वाले पास अंजान साहब ने भी अज्ज बेनती की है वह भी शायद आएंगे ये हरमीत कौर है जी मेरठ कनेडा में मेरठ शायद वैनकूवर तो उपर पैंदा तो जिवें इत्थे कैलीफोर्निया में दिल्ली DELHI है डेली डेलाई ना थोड़ा होर है लोडे हैगा लोधी LODHI इदा दे मेरठ हैगा शायद वो कहते जी अजकल बच्चा माड़ा जिहा रोंदा तो उन्हूं मोबाइल फड़ांदे आ पहले समय दे विच मोबाइल की जगह खेडण वास्ते की हुंदा सी ते अजकल मोबाइल फड़ाउणा एकदम किन्ना कु सही है बहुत ही वधिया सवाल है विशा भी बनता करा किस दिन फिर पहले समय से पहला गल करदे ते पहले समय दे चपेड़ ही हुंदी सी मोबाइल की जगह बच्चा रोंदा सीगा जे नहीं दो बार चुप करदे करके मैं करदे सी करदे मेरे पुत्त चुप कर तो नहीं सूत हुंदा थर्ड दिन चपेड़ आउंदी सी तो बच्चा उदों चुप कर जांदा सीगा ते उदों बाद हौली हौली ये हो जांदा सी चपेड़ मारन दी भी लोड़ ही रहिंदी सी ऐं हाथी करना पैंदा हुंदा सी घर दे तो बच्चा चुप कर जांदा मोबाइल मूड बहुत जरूरी है अजकल मोबाइल एक असी आप पहले समय दे विच काम कार करदियां सी लेडीज़ सारा करता तो बच्चा पिया हुंदा सीगा उन्हूं भी नाल खड़ाउणा नाल साफे दे विच बन के परने च बन के मंजे ना बन के हूड़े दे जाने पैर ना अजकल सारा कुछ मोबाइल बच्चे भी कहने कमाल दे देखे डिजिटल बच्चे भी उदा रोई जाणगे जो मर्जी फड़ाई जाओ फोन फड़ाता तो फोन चुप कर जांदे आ क्योंकि उन्हां नूं वक्खरी चीज़ लगती नवीं चीज़ लगती पर फोन फड़ाउणा बच्चे नूं उन्ना सही नहीं हैगा टाइम एक होना चाहिए
ਵੀ ਕੁਝ ਦੇਰ ਵਾਸਤੇ ਫੋਨ ਦਿੱਤਾ ਪਰ ਬੱਚੇ ਮੰਨਦੇ ਕਿੱਥੇ ਮੰਨਣੀ ਪੈਂਦੀ ਬੱਚੇ ਕਹਿੰਦੇ ਰੱਬ ਦਾ ਰੂਪ ਹੁੰਦੇ ਆ ਨਾ ਰੱਬ ਦਾ ਕਹਿਣਾ ਮੋੜ ਸਕਦੇ ਨਾ ਬੱਚਿਆਂ ਦਾ ਕਹਿਣਾ ਮੋੜ ਸਕਦੇ ਆ ਸੋ ਇਸ ਕਰਕੇ ਮੋਬਾਈਲ ਫੜਾਉਣਾ ਸਹੀ ਤਾਂ ਮੇਰੇ ਖਿਆਲ 'ਚ ਜ਼ਿਆਦਾ ਨਹੀਂ ਹੈ ਪਰ ਬਾਕੀ ਆਪਾਂ ਕਿਸੇ ਨੂੰ ਵਿਸ਼ਾ ਰੱਖਾਂਗੇ ਅਤੇ ਵਿਸ਼ਾ ਰੱਖ ਕੇ ਫਿਰ ਸਾਡੇ ਦਰਸ਼ਕਾਂ ਦੇ ਵਿਚਾਰ ਅਸੀਂ ਉਹ ਜਾਣਾਂਗੇ ਅਤੇ ਹੁਣ ਇੱਕ ਬ੍ਰੇਕ ਦਾ ਸਮਾਂ ਹੋ ਗਿਆ ਜੀ ਬ੍ਰੇਕ ਤੋਂ ਬਾਅਦ ਫਿਰ ਬੇਨਤੀ ਕੀਤੀ ਹੈ ਸਰਦਾਰ ਰਾਜਿੰਦਰ ਸਿੰਘ ਜੰਜਾਰ ਸਾਹਿਬ ਨੂੰ ਕੁਝ ਮਿੰਟ ਉਹਨਾਂ ਦੇ ਵਿਚਾਰ ਸੁਣਾਂਗੇ ਅਤੇ ਉਸ ਤੋਂ ਬਾਅਦ ਆਪਾਂ ਕਾਲਾ ਲੈ ਕੇ ਤੁਹਾਡੀਆਂ ਵਿਸ਼ਾ ਅੱਜ ਦਾ ਵੀ ਕਾਫੀ ਵਧੀਆ ਕਾਫੀ ਘਰੇਲੂ ਵਿਸ਼ਾ ਹੁੰਦਾ ਅੱਜ ਕੱਲ੍ਹ ਸੋਸ਼ਲ ਵਿਸ਼ਾ ਹੁੰਦਾ ਪਰਿਵਾਰਾਂ ਦੇ ਵਿੱਚੋਂ ਰਿਸ਼ਤਿਆਂ ਦੇ ਵਿੱਚੋਂ ਵਿਸ਼ਾ ਅੱਜ ਦੇ ਦਿਨ ਹੁੰਦੇ ਆ ਪਰ ਅੱਜ ਫਿਲਹਾਲ ਇੱਕ ਬ੍ਰੇਕ ਲਈ ਬ੍ਰੇਕ ਤੋਂ ਬਾਅਦ ਅੰਜਾਨ ਸਾਹਿਬ ਨਾਲ ਗੱਲਬਾਤ ਕਰਾਂਗੇ ਅਤੇ ਉਸ ਤੋਂ ਬਾਅਦ ਤੁਹਾਡੀਆਂ ਕਾਲਾਂ ਲਵਾਂਗੇ ਫਿਲਹਾਲ ਦੇਖਦੇ ਰਹੋ ਜਸ ਪੰਜਾਬੀ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਹਾਜ਼ਰ ਹਾਂ ਜੀ ਬ੍ਰੇਕ ਤੋਂ ਬਾਅਦ ਅਤੇ ਨਾਲ ਨਾਲ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ ਅਤੇ ਜਿਵੇਂ ਮੈਂ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਗੱਲ ਕੀਤੀ ਸੀ ਅੰਜਾਨ ਸਾਹਿਬ ਸਾਡੇ ਨਾਲ ਜੁੜਨਗੇ ਥੋੜ੍ਹੀ ਦੇਰ ਵਾਸਤੇ ਉਹਨਾਂ ਦੇ ਗਿਆਨ ਦੇ ਸਮੁੰਦਰ ਦੇ ਵਿੱਚੋਂ ਕੁਛ ਧੁੱਪ ਕੇ ਗਿਆਨ ਦੇ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਅਤੇ ਕਿ ਇਤਿਹਾਸ ਦੀ ਗੱਲ ਕਰ ਲਈਏ ਮਿਥਿਹਾਸ ਦੀ ਗੱਲ ਕਰ ਲਈਏ ਚਾਹੇ ਜਿਹੜੀਆਂ ਸਾਖੀਆਂ ਸੀ ਹੁੰਦੀਆਂ ਉਹਦੀ ਗੱਲ ਕਰ ਲਈਏ ਕਾਫੀ ਜਾਣਕਾਰੀ ਬਹੁਤ ਵਧੀਆ ਕਲਮ ਵੀ ਪਰਮਾਤਮਾ ਨੇ ਉਹਨਾਂ ਨੂੰ ਬਖਸ਼ੀ ਹੈ ਲਿਖਦੇ ਵੀ ਬਹੁਤ ਸੋਹਣੇ ਨੇ ਸੋ ਅੰਜਾਨ ਸਾਹਿਬ ਨਾਲ ਪਹਿਲਾਂ ਗੱਲ ਕਰਦੇ ਉਸ ਤੋਂ ਬਾਅਦ ਤੁਹਾਡੀਆਂ ਕਾਲਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ ਜੀ ਜੀ ਅੰਜਾਨ ਸਾਹਿਬ ਪੈਰੀ ਪਹਿਨਾ ਜੀ ਬਹੁਤ ਬਹੁਤ ਸਵਾਗਤ ਜੀ ਬਹੁਤ ਮਿਹਰਬਾਨੀ ਜੀ ਬਹੁਤ ਤੁਹਾਡਾ ਧੰਨਵਾਦ ਯਾਦ ਕਰੇਗਾ ਇਸ ਜੀਵਨ ਨੂੰ ਮੱਲਾ ਮੁਸਾਫਰ ਬੰਦੇ ਵਾਹ ਜੀ ਵਾਹ ਯਾਦ ਕਰੇਗਾ ਇਸ ਜੀਵਨ ਨੂੰ ਮੱਲਾ ਮੁਸਾਫਰ ਬੰਦੇ ਆਇਆ ਸੀ ਕਿਸ ਲਾਹੇ ਕਾਰਨ ਰੁੱਝ ਗਿਆ ਕਿਹੜੇ ਧੰਦੇ ਕਿਹੜੇ ਧੰਦੇ ਵਾਹ ਜੀ ਭਾਵ ਸਾਗਰ ਤੈਨੂੰ ਤਰਨਾ ਪੈਸੀ ਪਾਪ ਪੁੰਨ ਧਰ ਕੰਧੇ ਭਾਈ ਬੰਦੂ ਕਟੰਬ ਕਨੇਰਾ ਜਨਮ ਜਨਮ ਕੇ ਅੰਧੇ ਕਹਿਤ ਕਬੀਰ ਸੋਈ ਪਾਰ ਉਤਰ ਗਏ ਹਰ ਹਰ ਨਾਮ ਜਪੰਦੇ ਕਹਿਤ ਕਬੀਰ ਸੋਈ ਪਾਰ ਉਤਰ ਗਏ ਹਰ ਹਰ ਨਾਮ ਜਪੰਦੇ ਇਹਨਾਂ ਸ਼ਬਦਾਂ ਨੂੰ ਨਮਸਕਾਰ ਕਰਦੇ ਹੋਏ ਆਪ ਤੇ ਦਰਸ਼ਕਾਂ ਨਾਲ ਫਤਿਹ ਸਾਂਝੀ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਜੀ ਤੇ ਅੱਜ ਸਾਡੀ ਕਿਆ ਦਿਨਾਂ ਵਿਚਾਰ ਕੁਝ ਸ਼ਬਦਾਂ ਚ ਬਹੁਤ ਹੀ ਲੰਮੀ ਚਲਦੀ ਤੇ ਹੋਣੀ ਕੋਈ ਨੀ ਜੀ ਕੋਈ ਨੀ ਠੀਕ ਹੈਗੀ ਆ ਵੀ ਫਸੀਏ ਤੈਨੂੰ ਕੌਣ ਛਡਾਵੇ ਆਪੇ ਫਸੀਏ ਤੈਨੂੰ ਕੌਣ ਛਡਾਵੇ ਜੀ ਆਪੇ ਫਾਜੀ ਆਮ ਇਹ ਗੱਲ ਹੈ ਜੀ ਜੀ ਹਾਂਜੀ ਆਪੇ ਫਾਥੜੀ ਹੈ ਸ਼ਾਇਦ ਵੀ ਨਾਨਕ ਦੁਖੀਆ ਸਭ ਸੰਸਾਰ ਤੇ ਸੋ ਸੁਖੀਆ ਜਿਸ ਨਾਮ ਹੈ ਉਹਦਾ ਜੀ ਤੇ ਗੁਰੂ ਨਾਨਕ ਸਾਹਿਬ ਜੀ ਪਹਿਲਾਂ ਤੇ ਉਹਨਾਂ ਦੇ ਸਮੇਂ ਨੂੰ ਤੇ ਉਹਨਾਂ ਦੇ ਨਾਂ ਨੇ ਨਮਸਕਾਰਿਆ ਸਾਰੀ ਦੁਨੀਆ ਉਹਨੇ ਦੀ ਤੀਰਥ ਕਮਾਈ ਤੇ ਵਸਦੀ ਹੈ ਜੀ ਬਿਲਕੁਲ ਉਹ ਜਦੋਂ ਤੋਂ ਉਹਨਾਂ ਨੇ ਪ੍ਰਕਾਸ਼ ਲਿਆ ਉਹ ਕਿਸੇ ਦੇ ਨਾਂ ਤੇ ਸੱਦੇ ਦੇ ਗਏ ਤੇ ਨਾ ਹੀ ਕੋਈ ਐਸਾ ਥਾਂ ਦੁਨੀਆ ਤੇ ਹੈਗਾ ਵੀ ਜਿੱਥੇ ਉਹ ਨਹੀਂ ਗਏ ਜੀ ਉਹ ਜਾਵੜਾਂ ਕੋਲ ਬਾਬਾ ਦੇ ਅਲਗਿਆਂ ਕੋ ਗਏ ਜੀ ਕੌਡੇ ਰਾਕਸ਼ਾਂ ਕੋ ਵੀ ਗਏ ਤੇ ਸੱਜਣ ਠਾਗਰ ਦੀਆਂ ਕੋ ਵੀ ਗਏ ਉਹ ਭੂਮੀਏ ਚਾਰ ਚੋਰ ਕੋ ਵੀ ਗਏ ਜੀ ਤੇ ਅੱਜ ਉਹ ਉੱਥੇ ਗਏ ਆ ਇਹ ਮੇਰੇ ਜੀਵਨ ਦਾ ਪਾਕਿਸਤਾਨ ਦਾ ਜਨਮ ਦਾ ਪਹਿਲਾ ਜ਼ਿਲ੍ਹਾ ਆ ਜਿੱਥੇ ਮੇਰੀ ਆਪਦੀ ਜਨਮ ਭੂਮੀ ਆ ਜ਼ਿਲ੍ਹਾ ਮਿੰਟ ਕੁਮਰੀ ਸ਼ਾਹੀ ਆਲ ਦੋ ਨਾਂ ਉਹਦੇ ਚੱਲਦੇ ਆ ਮਿੰਟ ਕੁਮਰੀ ਸ਼ਾਹੀ ਆਲ ਮਸ਼ਹੂਰ ਨੇ ਹਾਂਜੀ ਹਾਂ ਦੋ ਨਾਂ ਉਹਦੇ ਚੱਲਦੇ ਆ ਜੀ ਤੇ ਗੁਰੂ ਨਾਨਕ ਸਾਹਿਬ ਉੱਥੇ ਗਏ ਆ ਜੀ ਨਾਲ ਮਰਦਾਨਾ ਜੀ ਵੀ ਹਮੇਸ਼ਾ ਦੇ ਪਿਆਰੇ ਉਹਨਾਂ ਜੀ ਜਦੋਂ ਜਾ ਕੇ ਸ਼ਹਿਰ ਦੇ ਵਿਚਾਲੇ ਜਿੱਥੇ ਇੱਕ ਬਹੁਤ ਮਸ਼ਹੂਰ ਸ਼ੇਰ ਸੀ ਉੱਥੋਂ ਦਾ ਜੀ ਜਿਹੜੀ ਸਾਰੇ ਸ਼ਹਿਰ 'ਚ ਬੰਦੇ ਬੰਦੇ ਸੀ ਉਹਦੇ
ਛਟੋਰ ਦੇ ਜਾਂ ਜੋ ਵੀ ਉਹਦਾ ਕਾਰੋਬਾਰ ਸੀ ਜੀ ਬਾਜ਼ਾਰ ਤੋਂ ਦੂਏ ਬੰਨੇ ਬਹਿ ਗਏ ਜਿੱਥੋਂ ਸਾਹਮਣੇ ਮਰਦਾਨਾ ਜੀ ਨੂੰ ਦਿਸਦੇ ਰਹਿਣ। ਅੱਛਾ ਜੀ। ਜਦੋਂ ਬੈਠੇ ਤੇ ਮਰਦਾਨੇ ਦੇ ਵੀ ਉੱਧਰ ਧਿਆਨ ਚਲੇ ਗਿਆ ਤੇ ਮਰਦਾਨਾ ਜੀ ਆਪ ਹੀ ਪੁੱਛਦੇ ਬਾਬਾ ਜੀ ਨੂੰ ਜੀ ਕਹਿੰਦੇ ਦਾਤਾ ਜੀ ਬੱਲੇ ਬੱਲੇ ਕਹਿੰਦੇ ਆਹ ਸੇਠ ਇੰਨੀ ਕਮਾਈ ਇੰਨਾ ਸੌਖਾ ਸੌਖਾ ਕਹਿੰਦੇ ਇੰਨੀ ਮਾਇਆ ਆਈ ਜਾਂਦੀ ਇੰਨੀ ਦੁਨੀਆਂ ਫੜਾਈ ਜਾਂਦੇ ਉਹ ਰੱਖੀ ਜਾਂਦਾ ਢੇਰੀਆਂ ਲਾਈ ਜਾਂਦਾ ਗਿਣੀ ਜਾਂਦਾ। ਅੱਜ ਕੱਲ ਤਾਂ ਮਸ਼ੀਨਾਂ ਵਾ ਉਦੋਂ ਤਾਂ ਮਸ਼ੀਨਾਂ ਨਹੀਂ ਸੀ ਜਾਂਦੇ ਮੇਰਾ ਖਿਆਲ ਜੀ ਬਿਲਕੁਲ। ਪਰ ਮਰਦਾਨਾ ਜੀ ਇੰਨਾ ਖੁਸ਼ ਹੋਇਆ ਕਹਿੰਦਾ ਰੇਸ਼ਮੀ ਗਦੇਲੇ ਚਾਰ ਚਪੇੜੇ ਬੰਦੇ ਇੰਨੀ ਮਾਇਆ ਕਿੱਥੋਂ ਸੰਭਾਲਦਾ ਉਹ ਕਹਿੰਦੇ ਬਾਬਾ ਜੀ ਇਹਦੇ ਵਰਗਾ ਤੇ ਕੋਈ ਦੁਨੀਆਂ ਤੇ ਮੈਨੂੰ ਤਾਂ ਨਹੀਂ ਲੱਗਦਾ ਕੋਈ ਸੁਖੀ ਹੋਣਾ ਇੰਨਾ। ਦਾਤਾ ਜੀ ਚਾਹੇ ਜਿਹਨਾਂ ਕਹਿੰਦੇ ਮਰਦਾਨਾ ਇਹਦੇ ਜਿੰਨਾ ਦੁਖੀ ਕੋਈ ਨੀ। ਅੱਛਾ ਜੀ। ਹੈ ਦਾਤਾ ਜੀ ਤਾਂ ਮੈਨੂੰ ਤੇ ਨਹੀਂ ਲੱਗਦੀ ਇਹ ਗੱਲ ਜੀ। ਦਾਤਾ ਜੀ ਕਹਿੰਦੇ ਵੀ ਨਹੀਂ ਲੱਗਦੀ ਤੇ ਜਾ ਤੇ ਜਾ ਕੇ ਪੁੱਛ ਲਾ ਉਹਨੂੰ। ਅੱਛਾ ਜੀ। ਚਲੇ ਗਿਆ ਮਰਦਾਨਾ ਸਹੀ ਹੈ ਹੁਣ ਤਕੜੇ ਉਹਦੇ ਕੋਲ ਜਾਣ ਲਈ ਵੀ ਥੋੜ੍ਹਾ ਜਿਹਾ ਸੋਚਣਾ ਪੈਂਦਾ ਚੱਲਦੇ ਚੱਲਦੇ ਜਾ ਕੇ ਜਿੱਦਾਂ ਵੀ ਜਾ ਕੇ ਸਤਿਕਾਰ ਨਾ ਸਾਇਆ ਹੈ ਜਿਹੜਾ ਜੀ ਖੜੋ ਗਿਆ ਤੇ ਸ਼ੇਰ ਸਾਹਿਬ ਜੀ ਜਿੱਦਾਂ ਸਤਿਕਾਰ ਉਹਨਾਂ ਤੋਂ ਹੋਇਆ ਉਦਾਂ ਕੀਤਾ। ਸ਼ੇਰ ਸਾਹਿਬ ਨੇ ਵੀ ਥੋੜ੍ਹਾ ਜਿਹਾ ਚਿਹਰਾ ਤੱਕ ਕੇ ਦੇਖਿਆ ਵੀ ਸਾਡਾ ਜਿਹਾ ਹੀ ਬੰਦਾ ਵਾ ਇਹ ਕਿੱਦਾਂ ਆ ਗਿਆ ਮੇਰੇ ਕੋਲ ਤਾਂ ਲੈ ਜਾਂਦੇ ਠੀਕ ਆ ਹਾਲੇ ਉਹਨੇ ਤੇ ਪੁੱਛਣਾ ਹੀ ਸੀ ਵੀ ਕੌਣ ਆ। ਹਾਂਜੀ। ਤੇ ਮਰਦਾਨਾ ਜੀ ਕਹਿੰਦੇ ਸ਼ੇਰ ਜੀ ਤੁਹਾਡੇ ਘਰ ਵੱਲ ਵੇਖ ਕੇ ਤੁਹਾਡੇ ਗਦੇਲਿਆਂ ਰੇਸ਼ਮੀ ਕੱਪੜ ਜੋ ਕੋਈ ਕਹਿੰਦਾ ਮੈਂ ਤੇ ਆਪਦੀ ਰਚਨਾ ਤੋਂ ਬਹੁਤ ਦੂਰ ਰਪੜਿਆ ਸੀ ਵੀ ਤੁਹਾਡੇ ਵਰਗਾ ਦੁਨੀਆਂ ਤੇ ਸੁਖੀ ਕੋਈ ਨੀ ਹੋਣਾ ਜੀ ਬਿਲਕੁਲ। ਤੇ ਕਹਿੰਦਾ ਮੈਂ ਆਪਦੇ ਦਾਤਾ ਜੀ ਨੂੰ ਇਹ ਸਵਾਲ ਕੀਤਾ ਤੇ ਪਰ ਕਹਿੰਦਾ ਮੇਰੇ ਦਾਤਾ ਜੀ ਨੇ ਸ਼ਹਿਨਸ਼ਾਹ ਨੇ ਇਹ ਗੱਲ ਮੈਨੂੰ ਆਖੀ ਆ ਮਰਦਾਨਾ ਤੈਨੂੰ ਇਹ ਸੁਖੀ ਲੱਗਦਾ ਇਹਦੇ ਵਰਗਾ ਦੁਨੀਆਂ ਤੇ ਦੁਖੀ ਕੋਈ ਨਹੀਂ। ਅੱਛਾ ਜੀ। ਤੇ ਜਦੋਂ ਮਰਦਾਨੇ ਤੋਂ ਇਹ ਗੱਲ ਸੁਣੀ ਸੇਠ ਨੇ ਤੇ ਸੇਠ ਦੀਆਂ ਧਾਹਾਂ ਨਿਕਲ ਗਈਆਂ। ਅੱਛਾ ਜੀ। ਉਹ ਜਿਹੜੇ ਨੋਟ ਨੋਟ ਲਾ ਕੇ ਹੱਥੋਂ ਡਿੱਗ ਗਏ ਗਦਾਲੇ ਗਦੂਲੇ ਸਾਰੇ ਹੀ ਗੁਆਚ ਗਏ। ਅੱਛਾ ਜੀ। ਕਿਉਂ ਗੁਆਚ ਗਏ ਮਤਾਂ ਉਹ ਕਹਿੰਦਾ ਉਹਨੂੰ ਗੱਲਬਾਤ ਹੀ ਭੁੱਲ ਗਈ ਤੇ ਉਹ ਕਹਿੰਦਾ ਵੀ ਮੈਨੂੰ ਆਪਦਾ ਦੁੱਖ ਤਾਂ ਦੱਸੋ ਤੁਹਾਨੂੰ ਹੋ ਕੇ ਕਿਆ ਕਹਿੰਦਾ ਇੱਡੀ ਛੇਤੀ ਆਪਦਾ ਦੁੱਖ ਹੀ ਦੱਸ ਦਿਓ ਕੀ ਦੁੱਖ ਆ ਤੁਹਾਨੂੰ ਕੁਛ ਨੀ ਦੱਸ ਹੋਇਆ। ਉਹ ਕਹਿੰਦਾ ਮੈਂ ਭਗਤਾ ਮੈਨੂੰ ਕਹਿੰਦਾ ਤੂੰ ਜਿੱਥੇ ਤੇਰਾ ਬਾਬਾ ਬੈਠਾ ਨਾ ਮੈਨੂੰ ਉੱਥੇ ਲੈ ਚੱਲ ਜਿਹਨੇ ਇਹ ਗੱਲ ਤੈਨੂੰ ਦੱਸੀ ਆ ਜਿਹਨੂੰ ਮੇਰੇ ਦੁੱਖ ਦਾ ਪਤਾ ਵਾ ਉੱਥੇ ਵੀ ਲੈ ਚੱਲ ਜੀ। ਹੁਣ ਸੇਠਾ ਮਰਦਾਨਾ ਤੇ ਸਹੀਏ ਤੁਰਦਾ ਤੇ ਸੇਠ ਕਾਲਾ ਤੁਰਦਾ ਵੀ ਦਵਾ ਦਵਾ ਆਪਣ ਜਾਵਾ ਕਿਹੜੇ ਵੇਲੇ ਜੀ। ਤੇ ਜਦੋਂ ਉੱਥੇ ਆ ਗਏ ਤੇ ਸ਼ੇਰ ਤੋਂ ਕੋਈ ਬੋਲਬਾਲ ਨਹੀਂ ਹੋ ਗਿਆ ਚਰਨੀ ਢਹਿ ਪਿਆ ਕਹਿੰਦਾ ਉਹ ਮੇਰੇ ਦਰਦ ਮੇਰੇ ਦੁੱਖ ਦਾ ਤੂੰ ਆਇਆ ਹੀ ਮੇਰੇ ਦੁੱਖ ਦਾ ਕਰਕੇ ਤੂੰ ਤਾਂ ਕੋਈ ਇਨਸਾਨ ਤਾਂ ਨਹੀਂ ਹੈਗਾ ਤੂੰ ਤਾਂ ਕੋਈ ਅਗੰਮੀ ਚੀਜ਼ ਆ ਜੀ ਜਿਹਨੂੰ ਮੇਰੇ ਅੰਦਰ ਦੇ ਦੁੱਖ ਦਾ ਪਤਾ ਇਹ ਕਹਿੰਦਾ ਅੱਜ ਦੀ ਨਾ ਡਾਕਟਰਾਂ ਨੂੰ ਮੈਂ ਕੀਤਾ ਤੇ ਨਾ ਕਿਸੇ ਉਹਦਾ ਨਾ ਕਹਿੰਦਾ ਹੋਣਾ ਹੀ ਆ ਜੀ ਕਿਰਪਾ ਕਰੋ ਵੀ ਮੇਰਾ ਕੋਈ ਹੱਲ ਜੀਵਨ ਦਾ ਮੈਂ ਤਾਂ ਕਹਿੰਦਾ ਹੁਣ ਮਰ ਵੀ ਨਹੀਂ ਹੁੰਦਾ ਤੇ ਮਰਿਆਂ ਤੋਂ ਪਰੇ ਵੀ ਹਾਂ ਜੀ। ਮਰਦਾਨਾ ਫਿਰ ਸਹਿਜਾ ਕਹਿੰਦਾ ਲਾਗੇ ਹੋਵੇ ਬਾਬਾ ਜੀ ਇਹਨੇ ਮੈਨੂੰ ਤਾਂ ਕੋਈ ਦੱਸਿਆ ਨਹੀਂ ਇਹਨੂੰ ਆਪ ਪੁੱਛੋ ਵੀ ਦੁੱਖ ਕੀ ਹੈ ਦੁੱਖ ਤੇ ਦੱਸੇ ਦੁੱਖ ਕਿਉਂ ਨਹੀਂ ਇਹ ਦੱਸਦਾ ਜੀ। ਸ਼ਹਿਨਸ਼ਾਹ ਕਹਿੰਦੇ ਸ਼ੇਰ ਸਾਹਿਬ
ਮੇਰੇ ਸੇਵਾਦਾਰਾਂ ਦਾ ਦੁੱਖ ਦੱਸ ਕੇ ਨਾਲ ਇਹਨਾਂ ਨੂੰ ਵੀ ਪਤਾ ਲੱਗ ਜਾਏ ਵੀ ਤੂੰ ਦੁਖੀ ਵੀ ਆ ਕਿ ਐਵੇਂ ਕਹੀ ਜਾਂਦੀ ਐਵੇਂ ਵਿਲਕੀ ਜਾਂਦਾ। ਉਹ ਕਹਿੰਦੇ ਜੀ ਮੈਂ ਕਿਹੜੀ ਦੱਸਾਂ ਤੁਹਾਨੂੰ ਪਤਾ, ਉਹ ਕਹਿੰਦੇ ਸਾਨੂੰ ਤਾਂ ਪਤਾ ਆਪਦੀ ਜ਼ੁਬਾਨੀ ਦੱਸ ਜੀ। ਸੇਠ ਕੰਬਦੇ ਹੱਥਾਂ ਨਾਲ ਖੜੋ ਕੇ ਨਾਲੇ ਰੋਇਆ ਤੇ ਨਾਲੇ ਕਹਿੰਦਾ ਕੀ ਦੱਸਾਂ ਦਾਤਾ, ਦੱਸਣ ਤੋਂ ਹੀ ਗੱਲ ਬਾਹਰ ਚਲੇਗੀ ਤੇ ਆਪੇ ਹੀ ਗਵਾਲੀ ਆਪੇ ਫਾਟੜੀਏ ਤੇ ਨੁਕਾਉਣ ਛਡਾਵੇ ਫਿਰ ਉੱਥੇ। ਕਹਿੰਦਾ ਭਰ ਜਵਾਨੀਆਂ ਸੀ ਏਦਾਂ ਹੀ ਰੰਗ ਮੇਲਾ ਤੇ ਜੀਵਨ ਦਾ ਚੱਲਦਾ ਸੀ, ਘਰ ਵਾਲੀ ਬਿਮਾਰ ਹੋ ਗਈ ਬਹੁਤ। ਅੱਛਾ ਜੀ। ਇੰਨੀ ਬਿਮਾਰ ਹੋ ਗਈ ਵੀ ਬਚਣ ਦਾ ਕੋਈ ਦਲ ਨਹੀਂ ਸੀ ਲੱਗਦਾ। ਮੈਂ ਉਹਨੂੰ ਕਿਹਾ ਮੈਨੂੰ ਤੇਰੇ ਪਿਆਰ ਤੋਂ ਬਗੈਰ ਜੀਵਨ ਬਰਬਾਦ ਹੋਣਾ, ਮੈਂ ਕਿੱਥੇ ਰਹੂੰਗਾ। ਉਹ ਕਹਿੰਦੀ ਐਵੇਂ ਫੁੱਲੀਆਂ ਨੀ ਪਾਉਣ ਦੀਆਂ ਗੱਲਾਂ ਸੇਠਾ, ਤੈਂ ਤਾਂ ਭੁੱਲ ਕੇ ਵਿਆਹ ਕਰਾ ਲੈਣਾ ਤੇਰੇ ਮਗਰ ਬਥੇਰੀ ਆ। ਉਹਨੇ ਆਪਦਾ ਰਾਗ ਲਾਪਿਆ ਉਹਦੀ ਸੁਣੀ ਨਾ, ਉਹਨੇ ਆਪਦਾ ਤਰਲਾ ਵੀ ਨਹੀਂ ਮੈਂ ਤੇਰੇ ਪਿਆਰ ਚ ਬੱਝਿਆ, ਖਿਮਾ ਕਰਨਾ ਸ਼ਬਦ ਜੱਗੀ ਜੀ ਬਹੁਤ ਕੌੜਾ ਆ। ਸੇਠ ਨੇ ਆਪਦਾ ਗੁਪਤ ਅੰਗ ਕੱਟ ਕੇ ਪਰਾਂ ਕਰਤਾ ਉਹਦੇ ਮੂਹਰੇ। ਅੱਛਾ ਜੀ। ਜਦੋਂ ਹੁਣ ਗੁਪਤ ਅੰਗ ਕੱਟਦਾ ਤੇ ਫਿਰ ਤੇ ਨਾ ਮਰਦ ਰਿਹਾ ਨਾ ਖੁਸ਼ ਰਿਹਾ। ਹਾਂਜੀ। ਸੇਠ ਇਲਾਜ ਕਰਾ ਕੇ ਬਚ ਗਿਆ ਤੇ ਉਹ ਜਿਹੜੇ ਇਲਾਜ ਨਾ ਕਰਾਉਂਦੀ ਸੀ ਬਾਜ ਭਗਤ ਨੇ ਵੀ ਕਹੀ ਉਹਦੀ ਸੇਵਾਦਾਰ ਨੇ। ਸੇਠ ਰੱਦੀ ਹੋ ਗਿਆ, ਕਿਵੇਂ ਕਰਨਾ ਇਤਿਹਾਸ ਕਹਿੰਦਾ। ਉਹ ਰਾਜੀ ਹੋ ਕੇ ਤੇ ਆਪਦੀਆਂ ਰੰਗ ਰੰਗੀਆਂ ਮਨਾਉਣ ਲੱਗ ਗਈ। ਸੇਠ ਤੁਰਿਆ ਪੈ ਗਿਆ, ਸੇਠ ਡੱਕਣ ਜੋਗਾ ਨਹੀਂ ਹੁਣ ਜੀ ਜੀ, ਨਾ ਕਿਸੇ ਨੂੰ ਦੱਸਣ ਜੋਗਾ ਆਪੇ ਫਾਤਰੀਏ ਜੀ, ਨਾ ਕੋਈ ਹੋਰ ਪੁੱਛਣ ਜੋਗਾ। ਕਹਿੰਦਾ ਜੀ ਇਹ ਆ ਮੇਰਾ ਦਰਦ। ਫਿਰ ਫਿਰ ਕੇ ਉਹਨੂੰ ਸ਼ਹਿਨਸ਼ਾਹ ਨੇ ਕਿਹਾ ਵੀ ਵੇਲੇ ਉਹ ਖੁੰਝ ਗਿਆ, ਤੇਰੇ ਦਰਦ ਨੇ ਸਾਨੂੰ ਖਿੱਚ ਕੇ ਲਿਆਂਦਾ ਕਿਉਂਕਿ ਤੂੰ ਮਾੜੇ ਕੰਮ ਨਾ ਨਹੀਂ ਕੀਤਾ, ਤੈਂ ਆਪਦਾ ਸਬੂਤ ਦਿੱਤਾ ਸੀ। ਫਿਰ ਉਹਨਾਂ ਕਿਹਾ ਵੀ ਹੁਣ ਫਿਰ ਘਰ ਵਾਲੀ ਨੂੰ ਮੰਗਾ ਪੁੱਤਰ, ਕਿ ਘਰ ਵਾਲੀ ਨੂੰ ਵੀ ਪਤਾ ਖਬਰਾਂ ਪੜ ਗਈਆਂ ਵੀ ਅੱਜ ਖੈਰ ਨਹੀਂ ਆ ਗਈ ਭਗਤ ਨੀ, ਘਰ ਵਾਲੀ ਵੀ ਘਰ ਵਾਲੀ ਨੂੰ ਆਣ ਕੇ ਜਦੋਂ ਹੁਣ ਬਹੁਤਾ ਇਹਦਾ ਕੀ ਕਰੀਏ ਜੀ, ਆਣ ਕੇ ਕਿੰਨੇ ਵੀ ਰੱਬ ਦੇ ਪਿਆਰੋ ਸੰਤੋ ਮਹਾਂਪੁਰਸ਼ੋ, ਮੈਂ ਜੋ ਕੀਤਾ ਉਹ ਮੇਰੇ ਕੋ ਮਾਫ਼ੀ ਮੰਗਣ ਦੇ ਵੀ ਮੈਂ ਕਾਬਲ ਤਾਂ ਨਹੀਂ, ਪਰ ਜੇ ਤੁਸੀਂ ਟੁੱਟੇ ਆ ਤੇ ਜੀ ਮੇਰੇ ਨਾਲ ਜੋ ਮੈਂ ਇਹਦੇ ਨਾਲ ਕੀਤਾ ਵਾ ਇਹਨੂੰ ਬਖਸ਼ਣ ਦੇ ਨਾਲ ਆਪ ਹੀ ਅਜੇ ਮੇਰੇ ਤੇ ਕਿਰਪਾ ਕਰਦੇ ਹੋ ਤੇ ਮੈਨੂੰ ਬਖਸ਼ ਲਓ ਚਰਨੀ। ਉਹ ਕਹਿੰਦੇ ਮੇਰੇ ਪੈਰੀ ਨੀ, ਸ਼ਹਿਨਸ਼ਾਹ ਕਹਿੰਦੇ ਮੇਰੇ ਪੈਰੀ ਨੀ ਪੈਣਾ, ਉਹਦੇ ਪੈਰ ਜਿਹਦੇ ਨਾਲ ਜਿਹਨੇ ਤੇਰੇ ਲਈ ਆਪਦੀ ਜ਼ਿੰਦਗੀ ਬਰਬਾਦ ਕੀਤੀ ਉਹ ਤੈਨੂੰ ਬਖਸ਼ੂਗਾ ਤੇ ਤਾਂ ਬਖਸ਼ ਹੋਏਗੀ। ਹਾਂਜੀ। ਫਿਰ ਮਾਲਕ ਦੇ ਚਰਨੀ ਦਿੱਖੀ, ਉਹਨੇ ਫਿਰ ਬਖਸ਼ੀ, ਫਿਰ ਸ਼ਹਿਨਸ਼ਾਹ ਤੋਂ ਚਰਨ ਪਾਉ ਲੈ ਕੇ ਗੁਰੂ ਕੇ ਸਿੱਖ ਬਣੇ ਉਹ ਮੁੜ ਕੇ, ਤੇ ਗੁਰੂ ਨੇ ਫਿਰ ਨਦਰੋ ਨਦਰ ਨਿਹਾਲ ਕਰਕੇ ਉਹਨਾਂ ਨੇ ਆਪਦੇ ਬਿਰਧ ਬਾਣੇ ਦੀ ਲਾਜ ਰੱਖੀ। ਉਹਨਾਂ ਦੀ ਕਮਾਈ ਨੂੰ ਤੇ ਉਹਨਾਂ ਦਾ ਦੁਨੀਆਂ ਤੇ ਆਉਣ ਨੂੰ ਕਿਹੜਾ ਕਿਹੜਾ ਕਈ ਮੈਂ ਦੇਖਦਾ ਵੀ ਲੱਗੀ ਸੀ, ਕਈ ਉਹਨਾਂ ਦੇ ਸਫ਼ਰ ਬਾਰੇ ਦੱਸਦੇ ਆ, ਕਈ ਦੱਸ ਕੋਈ ਦੱਸਦਾ ਉਹਨਾਂ 45,000 ਮੀਲ ਸਫ਼ਰ ਕੀਤਾ ਜੀ, ਕੋਈ ਦੱਸਦਾ ਉਹਨਾਂ ਨੇ ਜੀ 85,000 ਮੀਲ ਕੀਤਾ, ਕੋਈ ਦੱਸਦਾ ਜੀ ਉਹਨਾਂ 64 ਲੱਖ ਯੋਜਨ ਕੀਤਾ ਜੀ। ਮੈਂ ਕਿੰਨਾ ਕੋਈ ਮੇਣ ਹੀ ਨਹੀਂ ਸਕਦਾ ਉਹਨਾਂ ਦਾ ਪੈਂਦਾ ਉਹਨਾਂ ਨੇ ਕਿੰਨਾ ਕਰਤਾ। ਕਿਉਂ ਜਦੋਂ ਬੇਬੇ ਨਾਨਕੀ ਨੇ ਫੁਲਕਾ ਫੁਲਕੇ ਤੋਂ ਯਾਦ ਕੀਤਾ ਸੀ ਬਈ ਵੀਰ ਦੇ ਖਾਣ ਵਾਲਾ ਵਾ, ਤੇ ਸ਼ਹਿਨਸ਼ਾਹ ਮਰਦਾਨਿਆਂ ਕਹਿੰਦੇ ਰਬਾਬ ਲੈ ਤੇ ਬੇਬੇ ਯਾਦ ਕਰਦੀ ਆ। ਉਹ ਕਹਿੰਦੇ ਜੀ ਸਵੇਰੇ ਸੂਹ ਚ ਛਿਪ ਗਿਆ ਸੀ ਤੇ ਮਰਦਾਨਾ ਜੀ ਕਹਿੰਦੇ ਕਿ ਸਵੇਰ ਚੱਲ ਜਾਂਦਾ, ਉਹ ਜੇ ਨਹੀਂ ਉਹ ਕਹਿੰਦੇ ਭੈਣ ਨਾਲ ਵਹਿਦਾ ਹੁਣ ਯਾਦ ਕਿਤੇ ਹੁਣੇ ਚੱਲਦਾ ਵਾ ਜੀ। ਰਬਾਬ ਲਈ
ਜਦੋਂ ਰਬਾਬ ਲਈ ਤੇ ਫੁਲਕਾ ਦੇ ਭੈਣ ਨੇ ਲਾਇਆ ਨਹੀਂ ਜੀ ਤੇ ਸੁਲਤਾਨਪੁਰ ਅੱਪੜ ਗਏ ਜੀ। ਤੇ ਜਦੋਂ ਇਹ ਯਾਦ ਸੁਨੇਹਾ ਮਿਲਿਆ ਉਦੋਂ ਕਿੱਥੇ ਸੀ? ਮੱਕੇ ਮਦੀਨੇ ਜੀ ਜੀ। ਉਹਨਾਂ ਦੇ ਤੇ ਅੱਖ ਝਮਕਣ ਦਾ ਹੀ ਕੰਮ ਸੀ ਸਾਰਾ ਜਗ ਪੈਂਦਾ ਤੇ ਉਹਨਾਂ ਦਾ ਪੈਂਦਾ ਕੌਣ ਮਿਲ ਲੂ? ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਕਾਂਤਾਂ ਨੇ ਮਿਸ਼ਕਾਰਿਆ ਉਹਨਾਂ ਨੂੰ ਜੀ ਬਿਲਕੁਲ। ਤੇ ਆਖਿਰ ਫਿਰ ਭਗਤ ਕਬੀਰ ਜੀ ਦੇ ਸ਼ਬਦ ਤੇ ਆ ਰਿਹਾ ਜੀ ਜੀ। ਇਸ ਦੁਨੀਆ ਪਰ ਰੋਜ਼ ਮੁਸਾਫਰ ਨਿਤ ਉੱਠ ਬਾਗ ਬਹਾਰ ਨਹੀਂ ਜੀ। ਕਾਚੀ ਕੰਧ ਬਾਲੂ ਕਾ ਗਾਰਾ ਤੇ ਇਸ ਪਰ ਮਹਿਲ ਉਸਾਰ ਨਹੀਂ। ਭਾਈ ਬੰਦੂਕ ਟੰਬ ਘਨੇਰਾ ਹੋਵੇ ਭੀੜ ਪਈ ਕੋਈ ਯਾਰ ਨਹੀਂ। ਬਾਰੂ ਭੀਤ ਬਣਾਈ ਰਾਜ ਪਚ ਸੋ ਰਹਿਤ ਦਿਨ ਚਾਰ ਨਹੀਂ ਜੀ। ਕਹਿਤ ਕਬੀਰ ਸੁਣੋ ਭਾਈ ਸਾਧੋ ਆਵਨ ਦੂਜੀ ਵਾਰ ਨਹੀਂ। ਕਹਿਤ ਕਬੀਰ ਸੁਣੋ ਭਾਈ ਸਾਧੋ ਆਵਨ ਦੂਜੀ ਵਾਰ ਨਹੀਂ। ਇਹਨਾਂ ਸ਼ਬਦਾਂ ਨਾਲ ਜੀ ਨਮਸਕਾਰ ਤੇ ਆਪ ਨੂੰ ਫਤਿਹ ਅਰਜਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਮਿਹਰਬਾਨੀ ਅੰਜਾਨ ਸਾਹਿਬ, ਬਹੁਤ ਮਿਹਰਬਾਨੀ। ਬਹੁਤ ਵਧੀਆ ਇੱਕਦਮ ਮਾਹੌਲ ਜਿਹੜਾ ਬਣ ਜਾਂਦਾ ਸੁਣਨ ਵਾਲਾ, ਬੜਾ ਬੰਦਾ ਆਪ ਮੁਹਾਰੀ ਵਹਾਅ ਵਿੱਚ ਬਹਿ ਤੁਰਦਾ। ਸੋ ਬ੍ਰੇਕ ਤੋਂ ਬਾਅਦ ਛੋਟਾ ਜਿਹਾ ਵਿਸ਼ਾ ਰੱਖਾਂਗੇ। ਸਮਾਂ ਕਈ ਵਾਰੀ ਬਹੁਤ ਥੋੜ੍ਹਾ ਰਹਿ ਜਾਂਦਾ ਅਤੇ ਵਿਸ਼ਾ ਮੈਂ ਫਿਰ ਲੈ ਕੇ ਤਾਂ ਹੋਰ ਆਇਆ ਸੀਗਾ, ਪਰ ਹੁਣ ਆਪਾਂ ਅੰਜਾਨ ਸਾਹਿਬ ਦੀ ਇਸ ਗੱਲ ਦੇ ਵਿੱਚੋਂ ਨਾਨਕ ਦੁਖੀਆ ਸਭ ਸੰਸਾਰ ਇਸੇ ਗੱਲ ਨੂੰ ਅੱਗੇ ਤੋਰਾਂਗੇ ਵੀ ਕੌਣ ਬੰਦਾ ਸੁਖੀ ਹੈਗੇ ਨੇ, ਜਿਹੜੇ ਸਾਡੇ ਕੋਲ ਕਰੋੜਾਂ ਜਿਹਨਾਂ ਕੋਲ ਹੈਗੇ ਨੇ ਕਰੋੜਾਂ ਅਰਬਾਂ ਰੁਪਈਏ ਜਾਂ ਡਾਲਰ, ਉਹ ਸੁਖੀ ਨੇ ਜਾਂ ਜਿਹੜਾ ਆਮ ਕੋਈ ਕੰਮ ਕਰਨ ਵਾਲਾ ਘਰੇ ਬੰਦਾ ਸੁਖੀ ਹੈ, ਜਾਂ ਅਸੀਂ ਸੁਖੀ ਕਿਵੇਂ ਰਹਿ ਸਕਦੇ ਹਾਂ? ਇਹ ਛੋਟਾ ਜਿਹਾ ਵਿਸ਼ਾ ਰੱਖ ਕੇ ਆਪਾਂ ਬਾਕੀ ਗੱਲਬਾਤ ਕਰਾਂਗੇ। ਫਿਲਹਾਲ ਇੱਕ ਬ੍ਰੇਕ ਜਿਹੜੀ ਹੈ ਉਹ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ, ਦੇਖਦੇ ਰਹੋ 10 ਮਿੰਟ। ਹਾਜ਼ਰ ਹਾਂ ਜੀ ਇੱਕ ਵਾਰ ਫਿਰ ਤੇ ਗੱਲ ਜਿਹੜੀ ਅੰਜਾਨ ਸਾਹਿਬ ਨੇ ਛੱਡੀ ਸੀ ਉਹਨੂੰ ਆਪਾਂ ਅੱਗੇ ਤੋਰਦੇ ਹਾਂ। ਵੈਸੇ ਤਾਂ ਦੇਖਣ ਦੇ ਵਿੱਚ ਇਹ ਆਇਆ ਜਿਹਦੇ ਕੋਲ ਪੈਸਾ ਨਹੀਂ ਹੈ ਉਹ ਦੁਖੀ ਹੈ ਹੀ ਹੈ, ਜਿਹਦੇ ਕੋਲ ਪੈਸਾ ਜ਼ਿਆਦਾ ਆ ਉਹ ਵੀ ਦੁਖੀ ਆ, ਹਰ ਬੰਦਾ ਦੁਖੀ ਆ। ਕੋਈ ਪਤਾ ਨਹੀਂ, ਕਈ ਬੰਦਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਦੁਖੀ ਹੈ ਕਾਹਤੋਂ। ਚੱਲ ਕਈ ਘਰਵਾਲੀ ਤਾਂ ਦੁਖੀ ਹੈ, ਉਹ ਵੱਖਰੀ ਗੱਲ ਆ, ਘਰਵਾਲੀਆਂ ਘਰਵਾਲੇ ਤਾਂ ਦੁਖੀ ਨੇ, ਪਰ ਅਸੀਂ ਇਸ ਦੁੱਖ ਨੂੰ ਛੱਡ ਕੇ ਆਮ ਨੋਰਮਲ ਜ਼ਿੰਦਗੀ ਦੀ ਗੱਲ ਕਰੀਏ। ਕਈ ਬੰਦਿਆਂ ਨੂੰ ਪਤਾ ਹੀ ਨਹੀਂ ਬੰਦਿਆਂ ਨੂੰ ਦੁਖੀ। ਇੱਕ ਮਿਲਿਆ ਬੰਦਾ ਉੱਥੇ ਚੰਡੀਗੜ੍ਹ ਮੋਹਾਲੀ ਦੀ ਗੱਲ, ਬੜਾ ਦੁਖੀ, ਬੜਾ ਉਹਨੂੰ ਕੋਈ ਦੁਖੀ ਹੈ ਕਿ ਉਹ ਇੰਨਾ ਕਹਿੰਦਾ ਇਹੀ ਨਹੀਂ ਸਮਝ ਆਉਂਦੀ ਮੈਂ ਦੁਖੀ ਕਾਹਤੋਂ। ਔਰ ਨਾਨਕ ਦੁਖੀਆ ਸਭ ਸੰਸਾਰ ਦੀ ਗੱਲ ਅਸੀਂ ਕਰ ਰਹੇ ਹਾਂ। ਨਾਨਕ ਦੁਖੀਆ ਸਭ ਸੰਸਾਰ ਕਿਉਂ ਹੈ, ਜਾਂ ਕੌਣ ਬੰਦਾ ਹੈਗਾ ਜਿਹੜਾ ਸੁਖੀ ਹੋ ਸਕਦਾ, ਜਾਂ ਅਸੀਂ ਸੁਖੀ ਕਿਵੇਂ ਰਹਿ ਸਕਦੇ, ਜਨਰਲ ਜੀ ਗੱਲ ਇੱਕ ਆਪਾਂ ਅੱਜ ਕਰ ਰਹੇ ਹਾਂ ਸਾਡੀ ਜ਼ਿੰਦਗੀ ਨਾਲ ਰਿਲੇਟਡ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ, ਆਪਣਾ ਗੁਰਦੀਪ ਸਿੰਘ ਸੰਦਰ ਸਾਹਿਬ। ਹਾਂਜੀ ਜੰਗੀ ਸਾਹਿਬ, ਜੇ ਹਮੇਸ਼ਾ ਖੁਸ਼ ਰਹਿਣਾ ਆ ਤਾਂ ਸਿਰਫ ਇਹ ਸੋਚੋ ਕਿ ਮੈਂ ਜਿਉਂਦਾ ਹਾਂ ਜੀ। ਇਸ ਤੋਂ ਇਲਾਵਾ ਹੈਲਥ, ਵੈਲਥ, ਬਿਜ਼ਨਸ, ਕੰਮ ਕਾਰ, ਪਰਿਵਾਰ, ਮੋਬਾਈਲ, ਬੰਗਲਾ ਸਭ ਸੈਕੰਡਰੀ ਖੁਸ਼ੀਆਂ ਹਨ ਜੀ। ਸਭ ਤੋਂ ਵੱਡੀ ਖੁਸ਼ੀ ਹੈ ਕਿ ਮੈਂ ਜਿੰਦਾ ਹਾਂ। ਦੇਖੋ ਜੀ, ਤਾਂ ਹੀ ਸੋਚ ਰਿਹਾ ਹਾਂ, ਤਾਂ ਹੀ ਬਿਜ਼ਨਸ ਕਰ ਰਿਹਾ, ਨਵਾਂ ਬੰਗਲਾ ਬਣਾ ਰਿਹਾ, ਨਵੀਆਂ ਨਵੀਆਂ ਗੱਡੀਆਂ ਰੱਖਣ ਦਾ ਸ਼ੌਂਕ ਮਨ ਵਿੱਚ ਉਪਜਿਆ ਹੈ। ਜੇ ਜਿੰਦਾ ਹੀ ਨਹੀਂ ਤਾਂ ਬਾਕੀ ਖੁਸ਼ੀਆਂ ਨੂੰ ਕੀ ਕਰਨਾ ਹੈ? ਸੰਦਰ ਸਾਹਿਬ ਜੀ, ਅਜੇ ਅਸੀਂ ਵੀ ਅਜੇ ਵੀ ਨਾ ਸਮਝੇ, ਅਜੇ ਵੀ ਆਪਣੇ ਆਪ ਸੰਤੁਸ਼ਟ ਨਹੀਂ ਹੋਏ ਤਾਂ ਫਿਰ ਕਦੇ ਵੀ ਹੋ ਸਕਦੇ। ਕਰੋਨਾ ਦਾ ਹਾਲ ਦੇਖ ਕੇ, ਜਿਨ੍ਹਾਂ ਨਾਲ ਬੀਤੀ ਹੈ ਉਹਨਾਂ ਦਾ ਹਾਲ ਦੇਖ ਕੇ ਵੀ ਅਸੀਂ ਉਹੀ ਤਮਾ ਰਹੀ ਤਾਂ ਫਿਰ ਤਾਂ ਮਾੜੀ ਗੱਲ। ਹਾਂਜੀ ਜੱਗੀ ਸਾਹਿਬ, ਜੇ ਮਰ ਗਏ ਤਾਂ ਖੁਸ਼ੀਆਂ ਸਾਡੇ ਨਾਲ ਨਹੀਂ ਜਾਣੀਆਂ, ਪਰ ਅਸੀਂ ਕਰਦੇ ਕੀ ਆ, ਆਪਣੀਆਂ ਖੁਸ਼ੀਆਂ ਨੂੰ ਆਪ ਕਤਲ ਕਰਦੇ ਹਾਂ। ਕੋਈ ਸਾਨੂੰ ਛੱਡ ਗਿਆ, ਉਹ ਹੁਣ ਕੀ ਕਰਾਂਗੇ, ਇਕੱਲੇ ਰਹਿ ਗਏ, ਬਿਜ਼ਨਸ ਫੇਲ ਹੋ ਗਿਆ, ਹੁਣ ਕੀ ਹੋਊ, ਬਟੂਆ ਚੋਰੀ ਹੋ ਗਿਆ। ਸੋਚੋ ਕੈਰੀਅਰ ਪਹਿਲਾਂ ਹੈ ਜਾਂ ਹੈਲਥ? ਹੈਲਥ ਪਹਿਲਾਂ ਹੈ, ਕੀ ਕਰੋਗੇ ਕੈਰੀਅਰ ਦਾ ਜੇ ਹੈਲਥ ਹੀ ਨਹੀਂ ਹੈ? ਕੀ ਕਰੋਗੇ ਕਾਰ ਦਾ ਜੇ ਜੋ ਬੰਦੇ ਫੜ ਕੇ ਭਾਣ ਉਸ ਵਿੱਚ? ਕਿਵੇਂ, ਸਭ ਤੋਂ ਉੱਤਮ ਜ਼ਰੂਰੀ ਚੀਜ਼ ਹੈ ਸਾਡੀ ਜ਼ਿੰਦਗੀ। ਬਿਲਕੁਲ, ਕਿ ਪਹਿਲਾਂ ਅਸੀਂ ਜਿੰਦਾ ਹੋਵਾਂਗੇ ਤਾਂ ਹੀ ਹੋਰ ਸਭ ਚੀਜ਼ਾਂ ਸਵਾਗਤ। ਬਹੁਤ ਬਹੁਤ ਹਾਂਜੀ। ਨਾਨਕ ਦੁਖੀਆ ਸਭ ਸੰਸਾਰ ਨੇ ਜਿਸ ਨਾਮ ਆਧਾਰ। ਹਾਂਜੀ ਅੰਜਾਨ ਸਾਹਿਬ ਨੇ ਬਹੁਤ ਵਧੀਆ ਸਾਰੀ ਗੱਲਬਾਤ ਸੁਣਾਈ। ਹਾਂਜੀ ਜੀ, ਤੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਇਕੱਲੇ ਸਾਡੇ ਧਰਮ ਚ ਨਹੀਂ, ਬਾਕੀ ਧਰਮਾਂ ਦੇ ਵਿੱਚ ਵੀ ਰੋਜ਼ ਦੀ ਜ਼ਿੰਦਗੀ ਦੇ ਇੱਕ ਹਿੱਸਾ ਬਣ ਗਏ ਜੀ। ਜਿਸ ਤਰ੍ਹਾਂ ਇਹ ਨਾਨਕ ਦੁਖੀਆ ਸਭ ਸੰਸਾਰ
ਸੋ ਸੁਖੀਆ ਜਿਸ ਨਾਮ ਆਧਾਰ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ ਔਰ ਕੂਰਨ ਕੁੱਤੇ ਨਾਨਕਾ ਔਰ ਸੱਚ ਸਹੀ ਹਾਂਜੀ ਇਹਨਾਂ ਦੀ ਗੁਰਬਾਣੀ ਵੈਸੇ ਸਾਰੀ ਮਹਾਰਾਜ ਜੀ ਦੀ ਕੀ ਕਹੀਏ ਤੇ ਮੈਂ ਤਾਂ ਇੱਕ ਗੱਲ ਕਰਨੀ ਚਾਹੁੰਦਾ ਸੀ ਵੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਲੰਘ ਕੇ ਗਿਆ 15 ਜੂਨ ਨੂੰ ਹਾਂਜੀ ਗੁਰੂ ਗ੍ਰੰਥ ਸਾਹਿਬ ਦੀ ਮਹਾਨ ਰਚਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ ਜੀ ਉੱਥੇ ਸਾਡੇ ਲੀਡਰਾਂ ਨੇ ਸ਼ਰਧਾਂਜਲੀਆਂ ਵੀ ਦਿੱਤੀਆਂ ਬੜਿਆਂ ਨੇ ਸ਼ਰਧਾਂਜਲੀਆਂ ਦਿੱਤੀਆਂ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹੀ ਲੀਡਰ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ ਦੇ ਵਿੱਚ ਰੋਲਦੇ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਉਹਨਾਂ ਦੇ ਸ਼ਰਧਾਂਜਲੀਆਂ ਦਿੰਦੇ ਨੇ ਜੀ ਇਹ ਲੋਕ ਕਿਸੜਾ ਦੇ ਮਿੱਟੀ ਦੇ ਬਣੇ ਹੋਏ ਨੇ ਇਹਨਾਂ ਦੀ ਕੋਈ ਜ਼ਮੀਰ ਹੈ ਹੀ ਨਹੀਂ ਗੀ ਬਾਕੀ ਮੈਂ ਤੁਹਾਨੂੰ ਦੱਸਾਂ ਨਾਨਕ ਦੁਖੀ ਆ ਸਭ ਸਰਦਾਰ ਇਸ ਦੁਨੀਆਂ ਦੇ ਵਿੱਚ ਹਰ ਇਨਸਾਨ ਦੁਖੀ ਆ ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਦੁਖੀ ਹੋ ਗਏ ਪਹਿਲਾਂ ਲੋਕਾਂ ਦੇ ਵਿੱਚ ਸ਼ਾਂਤੀ ਹੁੰਦੀ ਸੀ ਪਿਆਰ ਸਦਭਾਵਨਾ ਸੀ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿੰਦੇ ਸੀ ਚਾਹੇ ਦੁੱਖ ਹੁੰਦੇ ਸੀ ਉਦੋਂ ਵੀ ਪਰ ਅੱਜ ਅੱਜ ਆਪਣੇ ਮਨਾਂ ਦੇ ਅੰਦਰ ਝਾਤੀ ਮਾਰ ਕੇ ਦੇਖੋ ਕਿਹਦੇ ਮਨ ਦੇ ਅੰਦਰ ਸ਼ਾਂਤੀ ਆ ਅਸੀਂ ਇੰਡੀਆ ਛੱਡ ਕੇ ਕੈਨੇਡਾ ਅਮਰੀਕਾ ਇੰਗਲੈਂਡ ਇਹਨਾਂ ਦੇਸ਼ਾਂ ਦੇ ਵਿੱਚ ਆ ਗਏ ਆ ਕੀ ਸਾਡੇ ਮਨਾਂ ਵਿੱਚ ਸ਼ਾਂਤੀ ਆ ਭੱਜ ਦੌੜ ਵੱਧ ਗਈ ਭੱਜ ਦੌੜ ਬਹੁਤ ਵੱਧ ਗਈ ਭੱਜ ਦੌੜ ਬਾਜੀ ਵੱਧ ਗਈ ਪੁੱਠੇ ਸਿੱਧੇ ਕੰਮ ਕਰਦੇ ਆ ਅਸੀਂ ਰਾਤੋ ਰਾਤ ਅਮੀਰ ਬਣਨਾ ਚਾਹੁੰਦੇ ਆ ਉਹ ਪੁੱਠੇ ਸਿੱਧੇ ਕੰਮ ਫਿਰ ਕਰਦੇ ਕੋਈ ਨਸ਼ੇ ਵੇਚਦਾ ਫਿਰ ਜਾ ਕੇ ਜੇਲ੍ਹਾਂ 'ਚ ਬਹਿੰਦੇ ਨੇ ਇਹ ਕੋਈ ਜ਼ਿੰਦਗੀ ਆ ਔਰ ਕਈਆਂ ਜਗ੍ਹਾ ਤੇ ਉਹ ਸਾਡੇ BC ਵੱਲ ਹੁਣ ਇੱਥੇ ਟੋਰਾਂਟੋ ਵੱਲ ਵੀ ਗੈਂਗ ਬਣ ਗਏ ਉਹ ਗੋਲੀਆਂ ਮਾਰਦੇ ਫਿਰਦੇ ਨੇ ਕਹਿੰਦੀ ਇਹ ਹਾਲ ਸਾਡੇ ਬੱਚਿਆਂ ਦਾ ਹੋ ਰਿਹਾ ਤੇ ਪੈਸਾ ਜਿਹੜਾ ਨਾ ਇਹ ਪੈਸੇ ਦੀ ਤਮੰਨਾ ਜਿਹੜੀ ਤ੍ਰਿਸ਼ਨਾ ਕਦੇ ਨੀ ਬੁੱਝਦੀ ਅੱਜ 100 ਹੈ ਕੱਲ ਨੂੰ 1000 ਆ ਪਰਸੋਂ 10000 20000 25000 ਮਾਨਸਿਕ ਰੋਗ ਸਾਨੂੰ ਲੱਗੇ ਹੋਏ ਨੇ ਸ਼ੂਗਰ ਦੀਆਂ ਬਿਮਾਰੀਆਂ ਸਾਨੂੰ ਲੱਗੀਆਂ ਹੋਈਆਂ ਨੇ ਅੱਜ ਤੋਂ 50-60 ਸਾਲ ਪਹਿਲਾਂ ਕਿਹਨੂੰ ਸ਼ੂਗਰ ਹੁੰਦੀ ਸੀ ਨਹੀਂ ਨਹੀਂ ਸੀ 40-50 ਸਾਲ ਪਹਿਲਾਂ ਦੀ ਵੀ ਗੱਲ ਕਰ ਲਈਏ 30 ਸਾਲ ਪਹਿਲਾਂ ਕਿਉਂ ਲੱਗੀਆਂ ਨੇ ਕਿਉਂਕਿ ਭੱਜ ਦੌੜ ਅਸੀਂ ਕੰਮ ਕਰੀ ਜਾਂਦੇ ਹਾਂ ਸਰੀਰਾਂ ਦਾ ਕੋਈ ਖਿਆਲ ਹੀ ਰੱਖਦੇ ਬਲੱਡ ਪ੍ਰੈਸ਼ਰ ਕੋਲੈਸਟ੍ਰੋਲ ਇਸੇ ਭੱਜ ਦੌੜ ਦੇ ਵਿੱਚ ਹੀ ਅਸੀਂ ਇੱਕ ਦਿਨ ਦੁਨੀਆ ਤੋਂ ਰੁਖਸਤ ਹੋ ਜਾਂਦੇ ਹਾਂ ਜੀ ਹਾਂਜੀ ਤੇ ਕੋਈ ਵੀ ਇੱਥੇ ਦੁਨੀਆ ਤੇ ਸੁਖੀ ਨਹੀਂ ਹੈਗਾ ਪੈਸੇ ਵਾਲਾ ਸਭ ਤੋਂ ਦੁਖੀ ਜਾਂ ਦੁਖੀ ਆ ਉਹ ਸੁਖੀ ਆ ਉਹ ਬੰਦਾ ਸੁਖੀ ਆ ਜਿਹਦੇ ਘਰ ਦੇ ਵਿੱਚ ਬੱਚੇ ਨਾਲ ਨੇ ਪਿਆਰ ਮੁਹੱਬਤ ਆ ਹੈਗੇ ਨੇ ਬਹੁਤ ਘਰ ਮੇਰੇ ਘਰ ਦੇ ਵਿੱਚ ਮੇਰੇ ਬੱਚੇ ਬੜੀ ਇੱਜ਼ਤ ਕਰਦੇ ਨੇ ਤੇ ਸੁਖੀ ਆ ਤੇ ਤੰਦਰੁਸਤ ਬੈਠੇ ਆ ਅਜੇ ਤੱਕ ਚਲੋ ਮਾੜਾ ਮੋਟਾ ਬਲੱਡ ਪ੍ਰੈਸ਼ਰ ਤਾਂ ਹੈਗਾ ਹੀ ਆ ਉਹ ਡਾਕਟਰ ਨੇ ਚੈੱਕ ਕਰਾ ਲਈਦਾ ਔਰ ਫਿਰ ਅਸੀਂ ਇੰਨੇ ਸ਼ਾਨਦਾਰ ਦੇਸ਼ਾਂ ਦੇ ਵਿੱਚ ਆ ਕੇ ਪੈਸੇ ਦੀ ਦੌੜ ਪਿੱਛੇ ਇੰਨਾ ਨਾ ਭੱਜੋ ਕਿ ਤੁਹਾਡੇ ਆਪਣੇ ਟੱਬਰ ਵੀ ਰੁੜ ਜਾਣ ਬਿਲਕੁਲ ਘਰਾਂ ਦੇ ਵਿੱਚ ਡਿਵੋਰਸ ਹੋ ਗਏ ਤਲਾਕ ਹੋ ਗਈ ਇਹ ਕੋਈ ਜ਼ਿੰਦਗੀ ਆ ਬਿਲਕੁਲ ਹਾਂਜੀ ਤੁਸੀਂ ਜਵਾਨੀ ਦੀ ਜ਼ਿੰਦਗੀ ਤਲਾਕ ਲੰਘਾਉਂਦੇ ਹੋ ਤੇ ਫਿਰ ਗਾਹ 45 ਸਾਲ ਤੋਂ ਬਾਅਦ ਕੀ ਫਿਰ ਜ਼ਿੰਦਗੀ ਨਹੀਂ ਆ ਜਿਵੇਂ ਉਹ ਚੰਜਾਨ ਸਾਹਿਬ ਨੇ ਕਿਹਾ ਵੀ ਸੇਠ ਦੇ ਬੜੇ ਯਾਰ ਰੇਸ਼ਮੀ ਰੁਮਾਲੇ ਗੱਦੇ ਸਾਰਾ ਕੁਛ ਸੀਗੇ ਤੇ ਐਵੇਂ ਹੀ ਹੁਣ ਬਿਲ ਗੇਟਸ ਨੂੰ ਕਿਸ ਚੀਜ਼ ਦੀ ਕਮੀ ਸੀਗੀ ਵਿਆਹ ਤੋਂ 27 ਸਾਲ ਬਾਅਦ ਤਲਾਕ ਹੋ ਗਿਆ ਉਹ ਦੇਖ ਲਓ ਹਾਂ ਉਹੀ ਬੰਦਾ ਸੁਖੀ ਆ ਜਿਹੜਾ ਪਰਮਾਤਮਾ ਦਾ ਨਾਂ ਲਵੇ ਤੇ ਆਪਣੇ ਟੱਬਰ ਦੇ ਵਿੱਚ ਖੁਸ਼ ਰਹੇ ਆਪਣੀ ਵਾਈਫ ਦੀ ਇੱਜ਼ਤ ਕਰੇ ਵਾਈਫ ਤੁਹਾਡੀ ਇੱਜ਼ਤ ਕਰੇ ਬੱਚਿਆਂ ਦੀ ਇੱਜ਼ਤ ਕਰੋ ਬੱਚਿਆਂ ਨੂੰ ਬਰਾਬਰ ਦੇ ਸਮਝੋ ਇਹਨਾਂ ਸਮਝੋ ਵੀ ਇਹ ਇਹਨਾਂ ਦੀ ਕੀ ਗੱਲ ਸੁਣਨੀ ਆ ਵਾਈਫ ਦੀ ਕੀ ਗੱਲ ਸੁਣਨੀ ਆ ਨਹੀਂ ਇੱਕ ਦੂਜੇ ਦੀ ਇੱਜ਼ਤ ਕਰੋ ਇਹਦੇ ਨਾਲ ਪਿਆਰ ਸਦਭਾਵਨਾ ਵੱਧਦੀ ਆ ਮੈਂ ਤੁਹਾਡਾ ਟਾਈਮ ਦੇਣ ਦਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਬਹੁਤ ਮਿਹਰਬਾਨੀ ਹੈਲੋ ਜੀ ਸਤਿ ਸ਼੍ਰੀ ਅਕਾਲ ਆਉਂਦੇ ਹੋ ਸਰਦਾਰ ਸੁਰਿੰਦਰ ਸਿੰਘ ਜੀ ਜਗਤਾਰ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਜੀ ਹਾਂਜੀ ਹਾਂਜੀ ਨਾਨਕ ਦੁਖੀ ਆ ਸਭ ਸੰਸਾਰ ਸ਼ਬਦ ਤਾਂ ਬਹੁਤ ਲੰਮਾ ਆਪਾਂ ਇੰਨਾ ਕੁ ਪੜ੍ਹ ਲੈਂਦੇ ਹਾਂ ਦੁਖੀ ਤਾਂ ਅੱਜ ਕੱਲ ਆਪਣੇ ਕਰਕੇ ਹੀ ਆ ਅਸੀਂ ਦੁਖੀ ਕਿਸੇ ਕਰਕੇ ਤਾਂ ਦੁਖੀ ਹੈ ਨਹੀਂ ਗੇ ਜੀ ਨਹੀਂ ਜਿਹੜੇ ਇੱਕ ਉਹ ਕੈਟਾਗਰੀ ਆ ਸੁਰਿੰਦਰ ਸਿੰਘ ਦੀ ਜਿਹੜੀ ਮਤਲਬ ਦੁਖੀ ਤਾਂ ਆ ਕਿ ਦੂਜਾ ਰਿਸ਼ਤੇਦਾਰ ਸੁਖੀ ਆ ਜਾਂ ਗਵਾਂਢੀ ਸੁਖੀ ਆ ਇਸ ਗੱਲ ਤੇ ਦੁਖੀ ਹਾਂ ਉਹੀ ਨਾ ਈਰਖਾ ਆ ਇਹਦੇ ਵਿੱਚ ਨਾ ਸਾਡੇ ਈਰਖਾ ਨੇ ਸਾਨੂੰ ਦੁਖੀ ਕੀਤਾ ਆ ਜਿਹੜੀ ਈਰਖਾ ਅਸੀਂ ਕਰਦੇ ਆ ਵੀ ਹੁਣ ਜੱਗੀ ਕਿਉਂ ਇਦਾਂ ਬਣ ਕੇ ਬਹਿ ਗਿਆ ਇਹ ਘਰ ਕਿਉਂ ਲੈ ਗਿਆ ਉਹ ਈਰਖਾ ਸਾਨੂੰ ਮਾਰਦੀ ਆ ਇਹ ਹੈਗੀ ਆ ਜੀ ਹਾਂ ਬਹੁਤ ਬਾਕੀ ਜਿਹੜੀ ਕਿਸੇ ਦੇ ਨਾਲ ਈਰਖਾ ਅਸੀਂ ਕਰਦੇ ਆ ਉਹ ਹੀ ਸਾਨੂੰ ਮਾਰੀ ਜਾਂਦੀ ਆ ਜੀ ਜਿਹੜਾ ਅਸੀਂ ਆਪਣੇ ਆਪ ਤੇ ਰਹੀਏ ਤਾਂ ਠੀਕ ਰਹਿੰਦੇ ਹਾਂ ਜੀ ਜੀ ਬਿਲਕੁਲ
ਬੜਾ ਦੁਖੀ ਸੁਣ ਲਓ ਜੀ ਕਹਿੰਦੇ ਸਲੋਕ ਮਹਿਲਾ ਪਹਿਲਾ ਗੁਰੂ ਨਾਨਕ ਜੀ ਕਹਿੰਦੇ ਸਹੰਸਰ ਦਾਨ ਦੇ ਅੰਦਰ ਰੋਇਆ ਪਰਸ਼ੁਰਾਮ ਰੋਵੇ ਘਰ ਆਇਆ ਜੀ ਅਜੇ ਸੋ ਰੋਵੇ ਭਿੱਖਿਆ ਖਾਏ ਐਸੀ ਦਰਗਾਹ ਮਿਲੇ ਸਜਾਏ ਜੀ ਰੋਵੇ ਰਾਮ ਨਿਕਾਲਾ ਭਇਆ ਸੀਤਾ ਲਖਮਣ ਪਿਛੜ ਗਿਆ ਰੋਵੇ ਦੈਂਸਰ ਲੰਤ ਦਵਾਏ ਜਿਨ ਸੀਤਾ ਆਂਦੀ ਡੋਰੂ ਵਾਏ ਰੋਵੇ ਪਾਂਡਵ ਭਏ ਮਜੂਰ ਜਿਨ ਕੇ ਸਵਾਮੀ ਰਹਿਤ ਹਦੂਰ ਰੋਵੇ ਜਨਵੇਜਾ ਖੋਏ ਗਿਆ ਇੱਕੀ ਪਾਪੀ ਭਇਆ ਰੋਵੇ ਸੇਖ ਮਸਾਇਕ ਪੀਰ ਅੰਤ ਕਾਲ ਮਤ ਲਾਗੇ ਭੀੜ ਰੋਵੇ ਰਾਜੇ ਕੰਨ ਪੜਾਏ ਘਰ ਘਰ ਮੰਗੇ ਭੀਖਿਆ ਜਾਏ ਰੋਵੇ ਕਿਰਪਨ ਸੰਚੇ ਧਨ ਜਾਏ ਪੰਡਿਤ ਰੋਵੇ ਗਿਆਨ ਗਵਾਏ ਬਾਲੀ ਰੋਵੇ ਨਾਹੇ ਪਧਾਰ ਨਾਨਕ ਦੁਖੀਆ ਸਭ ਸੰਸਾਰ ਮੰਨੇ ਨਾਉ ਸੋਈ ਜਿਣ ਜਾਏ ਮੰਨੇ ਨਾਉ ਸੋਈ ਜਿਣ ਜਾਏ ਔਰੀ ਕਰਮ ਨਾ ਲੇਖੇ ਲਾਏ ਦੇਖ ਲਓ ਇਹ ਸ਼ਬਦ ਇੰਨਾ ਵੱਡਾ ਆ ਮਹਾਰਾਜ ਜਿਹੜਾ ਆਪਾਂ ਕੱਲਾ ਨਾਨਕ ਦੁਖੀ ਕਹਿ ਕੇ ਉਹ ਕਹਿੰਦੇ ਬਾਲੀ ਰੋਵੇ ਨਾ ਹੀ ਪਧਾਰੋ ਲੜਕੀ ਨੂੰ ਵਰ ਨਹੀਂ ਮਿਲਦਾ ਤਾਂ ਰੋਈ ਜਾਂਦੀ ਆ ਪਾਂਡਵਾਂ ਨੂੰ ਰਾਜ ਖੁਸ ਗਿਆ ਪਾਂਡਵ ਤਾਂ ਰੋਂਦੇ ਆ ਸਾਂਸਰ ਨੇ ਉਹ ਦਾਨ ਦੇ ਕੇ ਗਲਤ ਦੈਂਸਰ ਨੇ ਲਾਂਕਾ ਲਗਵਾ ਲਈ ਆਪਣੀ ਸੀਤਾ ਚੁੱਕ ਕੇ ਰਾਮ ਚੰਦਰ ਰੋਂਦਾ ਫਿਰਦਾ ਨਿਕਾਲਾ ਪਿਆ ਉੱਥੋਂ ਦੁਸ਼ਮਣ ਦੇ ਨਾਲ ਆਪਣੇ ਬਾਪ ਨੇ ਦੇ ਦਿੱਤਾ ਸੀ ਬਿਲਕੁਲ ਸੋ ਇੱਥੇ ਵੱਡੇ ਵੱਡੇ ਦੁਨੀਆਂ ਦੇ ਰਾਜੇ ਰੋਂਦੇ ਗਏ ਜੀ ਜਿਹਨਾਂ ਦੀ ਲਾਂਕ ਬਿਲਕੁਲ ਚਲੋ ਬਹੁਤ ਮਿਹਰਬਾਨੀ ਜੀ ਬਹੁਤ ਵਧੀਆ ਤੁਸੀਂ ਵਿਚਾਰ ਪੇਸ਼ ਕੀਤੇ ਬਹੁਤ ਸੋ ਅਗਰ ਅਸੀਂ ਇਹ ਚੀਜ਼ਾਂ ਸੋਚ ਲਈਏ ਜੇ ਇੰਨੇ ਲੋਕ ਚੰਗੇ ਤੋਂ ਚੰਗੇ ਵੀ ਦੁਖੀ ਨੇ ਅਤੇ ਫਿਰ ਅਸੀਂ ਜੇ ਬਿਨਾਂ ਗੱਲ ਤੋਂ ਦੁਖੀ ਹੋ ਜਾਈਏ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ ਵੈਸੇ ਮੈਂ ਇੱਕ ਚੀਜ਼ ਜਿਹੜੀ ਨੋਟ ਕੀਤੀ ਹੈ ਜਿੰਨਾ ਬੰਦੇ ਕੋਲ ਜ਼ਿਆਦਾ ਕੁਛ ਆਈ ਜਾਂਦਾ ਅਤੇ ਉੱਨਾ ਉਹ ਜ਼ਿਆਦਾ ਦੁਖੀ ਹੋ ਜਾਂਦਾ ਆਮ ਬੰਦੇ ਕੋਲ ਜਿਹਦੀ ਕੋਈ ਨੋਰਮਲ ਲਾਈਫ ਹੈ ਜਿਹਦੇ ਸਿਰ 'ਤੇ ਸਭ ਤੋਂ ਵੱਡੀ ਗੱਲ ਕਰਜ਼ਾ ਨਹੀਂ ਹੈਗਾ ਰੋਟੀ ਪਾਣੀ ਚੱਲੀ ਜਾਂਦਾ ਅਤੇ ਮੇਰੇ ਖਿਆਲ ਉਹਦੇ ਨਾਲ ਦੀ ਰੀਸ ਨਹੀਂ ਹੈਗੀ ਅਤੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਵਾਲਾ ਬੰਦਾ ਮੇਰੇ ਖਿਆਲ ਘੱਟ ਦੁਖੀ ਹੁੰਦਾ ਹੈ ਕਿਸੇ ਵੀ ਹਾਲਤ ਦੇ ਵਿੱਚ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਵਾਲਾ ਬੰਦਾ ਜਦੋਂ ਅਸੀਂ ਪਰਮਾਤਮਾ ਨਾਲ ਵੀ ਗਿਲੇ ਕਰਨ ਲੱਗ ਜਾਂਦੇ ਤਾਂ ਫਿਰ ਵਾਕਈ ਦੁਖੀ ਹੋਣਾ ਆਮ ਸੁਭਾਵਿਕ ਗੱਲ ਹੈਗੀ ਆ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਆਪਣਾ ਮਰਕਤ ਸੰਦਰ ਸਾਹਿਬ ਦੁਆਰਾ ਹਾਂਜੀ ਜੱਗੀ ਸਾਹਿਬ ਮੈਂ ਦੁਬਾਰਾ ਆਇਆ ਹਾਂ ਕਿ ਕੁਝ ਸਟੈਪਸ ਦੱਸਣਾ ਚਾਹੁੰਦਾ ਜੇ ਨਾ ਅਸੀਂ ਖੁਸ਼ ਰਹਿ ਸਕਦੇ ਜ਼ਰੂਰ ਜੀ ਜ਼ਰੂਰ ਜੇ ਤੁਹਾਡੇ ਕੋਲ ਜੋ ਤੁਹਾਡੇ ਕੋਲ ਨਹੀਂ ਹੈ ਉਹ ਨਾ ਸੋਚੋ ਜੋ ਤੁਹਾਡੇ ਕੋਲ ਹੈ ਉਹ ਦੇਖੋ ਕਿ ਸਾਡੇ ਕੋਲ ਆਹ ਵੀ ਆ ਆਹ ਵੀ ਆ ਟੀਵੀ ਆ ਘਰ ਆ ਰਹਿਣ ਲਈ ਜੇ ਉਹ ਹੈ ਉਹਦਾ ਸ਼ੁਕਰਾਨਾ ਕਰੋ ਵਾਹਿਗੁਰੂ ਦਾ ਬਿਲਕੁਲ ਬਿਲਕੁਲ ਬਹੁਤ ਕੁਝ ਦਿੱਤਾ ਆਪਣੇ ਸਰੀਰ ਨੂੰ ਟੱਚ ਕਰੋ ਹੱਥਾਂ ਨੂੰ ਕਰੋ ਇਹਨਾਂ ਨਾਲ ਸਭ ਤੋਂ ਵੱਡੀ ਗੱਲ ਉਹ ਚੀਜ਼ਾਂ ਤੋਂ ਵੀ ਵੱਡੀ ਗੱਲ ਸੁੰਦਰ ਸਾਹਿਬ ਇਹ ਹੈ ਕਿ ਅਸੀਂ ਟੱਚ ਕਰਕੇ ਆਪਣੀ ਜਨ ਦੇਖੋ ਫਿਰ ਉਹਨੂੰ ਦੇਖੋ ਜਿਹਦੀ ਲੱਤ ਹੈ ਨਹੀਂ ਵਿਚਾਰੇ ਦੀ ਤੇ ਜਿਹਦਾ ਕੋਈ ਬਾਂਹ ਹੈ ਨਹੀਂ ਜਾਂ ਜਿਹਦੀ ਅੱਖ ਹੈ ਨਹੀਂ ਜਿਹਦੇ ਲੱਤਾਂ ਨੂੰ ਕਰੋ ਸਾਹ ਨੂੰ ਕਰੋ ਖੁਸ਼ੀਆਂ ਦੁੱਖ ਹੈ ਹੀ ਕਿੱਥੇ ਅੱਖਾਂ ਬੰਦ ਕਰਕੇ ਧਿਆਨ ਕਰੋ ਸਾਹ ਆ ਰਹੇ ਨੇ ਜਿੰਦਾ ਹਾਂ ਬਹੁਤ ਵਧੀਆ ਕਮਾਲ ਹੋ ਰਿਹਾ ਜੀਵ ਹੈ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾ ਕੇ ਆਨੰਦਿਤ ਹੋ ਰਿਹਾ ਬਿਲਕੁਲ ਦਿਮਾਗ ਕੰਮ ਕਰ ਰਿਹਾ ਅੱਛਾ ਔਰ ਬੁਰਾ ਸੋਚ ਸਕਦਾ ਮੈਂ ਦੇਖ ਸਕਦਾ ਮੈਂ ਸੁੰਘ ਸਕਦਾ ਮੈਂ ਸੁਣ ਸਕਦਾ ਜੈਸੀ ਵੀ ਹੈ ਜੋ ਵੀ ਹੈ ਉਸ ਨਾਲ ਮੈਂ ਪੂਰੀ ਤਰ੍ਹਾਂ ਖੁਸ਼ ਹਾਂ ਸੰਤੁਸ਼ਟ ਹਾਂ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਹੈਲੋ ਜੀ ਸਤਿ ਸ਼੍ਰੀ ਅਕਾਲ ਰਾਜਕੁਮਾਰ ਜੀ ਹਾਂਜੀ ਹਾਂਜੀ ਅੰਜਾਨ ਸਾਹਿਬ ਅੱਜ ਯਾਦ ਕਰਦੇ ਸੀ ਕਹਿੰਦੇ ਵੀ ਰਾਜਕੁਮਾਰ ਦੀ ਅੱਜ ਕੱਲ੍ਹ ਕਾਲ ਨਹੀਂ ਆਉਂਦੀ ਮੈਂ ਕਿਹਾ ਜੀ ਆਉਂਦੀ ਕਾਲ ਰੋਜ਼ ਫਿਰ ਉਦੋਂ ਬਾਅਦ ਸ਼ਾਇਦ ਅੰਜਾਨ ਸਾਹਿਬ ਰੈਸਟ ਕਰਨ ਲੱਗ ਪੈਂਦੇ ਨਹੀਂ ਜੀ ਮੈਨੂੰ ਉਹਨਾਂ ਦਾ ਉਹਨਾਂ ਦਾ ਹਾਏ ਹੋਣਾ ਤੁਹਾਡੇ ਨਾਲ ਹਾਂਜੀ ਹਾਂਜੀ ਚਲੋ ਮਿਹਰਬਾਨੀ ਰਾਜਕੁਮਾਰ ਜੀ ਪ੍ਰੋਗਰਾਮ ਦਾ ਸਮਾਂ ਖਤਮ ਹੈ ਕੱਲ੍ਹ ਫਿਰ ਲੰਬੀ ਗੱਲ ਕਰਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਨਾਲ ਦੀ ਨਾਲ ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਦੇ ਨੇ ਜਿਹੜੇ ਜਸ ਪੰਜਾਬੀ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਨੇ ਅਤੇ ਸਾਡਾ ਸਹਿਯੋਗ ਵੀ ਸਪੋਰਟ ਵੀ ਕਰਦੇ ਨੇ ਸਾਡੀ ਜਸ ਪੰਜਾਬੀ ਦੀ ਹਰ ਤਰੀਕੇ ਦੇ ਨਾਲ ਫਾਈਨੈਂਸ਼ੀਅਲੀ ਐਡ ਦੇ ਕੇ ਚਾਹੇ ਕਿਸੇ ਧਰਮ ਨਾਲ ਹਰ ਤਰ੍ਹਾਂ ਦਾ ਸਪੋਰਟ ਕਰੋ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੋਈ ਵੀ ਜਾਣਕਾਰੀ ਚਾਹੁੰਦੇ ਹੋ ਜਾਂ ਜਾਣਕਾਰੀ ਦੇਣੀ ਚਾਹੁੰਦੇ ਹੋ ਪੂਰੀ ਦੁਨੀਆ ਦੇ ਵਿੱਚ ਸਾਂਝੀ ਕਰਨੀ ਚਾਹੁੰਦੇ ਹੋ ਜਾਣਕਾਰੀ ਤਾਂ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com ਫੇਸਬੁੱਕ ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਆ ਜਾਂ ਫਿਰ ਮੇਰਾ ਸੈੱਲ ਨੰਬਰ ਸਭ ਕੋਲ ਹੈਗਾ 209-450-3362 ਕਿਤੇ ਵੀ ਸੰਪਰਕ ਕਰ ਸਕਦੇ ਹੋ ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਖੁਸ਼ ਰਹੋ ਖੁਸ਼ ਰੱਖੋ ਰੱਬ ਰਾਖਾ ਜੀਵੇ ਪੰਜਾਬ ਜੀਵੇ ਪੰਜਾਬੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ